आप ले हो तुम कथा सुधारी। सतनाम श्री वाहेगुरु साहिब जी। दोहरा मान सिंह के पान मह हुतो निशान महान। बद्यो अगर ते लोत टेक परन लग्यो कमसान। वाहेगुरु जी का खालसा वाहेगुरु जी की फतेह। परम सन्मान जो गुरु की साजी नवाजी गुरु खालसा साध संगत जी आप जी वड्डे भागां वाले हो जो महान शहीदां सिंघां दे पावन अस्थान गुरद्वारा शहीद गंज साहिब बाबा अमृत सिंह जी 6000 शहीद सिंघां दे अस्थानां दी हाजरियां भर रहे हो। इस धरती ते बड़ा महान सूरबीर जोधे सिंघां दा 6000 सिंघां दे सिरां दा संस्कार होया है जिथे आप जी श्री गुरु ग्रंथ साहब जी महाराज दसम लोक गुरु ग्रंथ साहब जी सर्वलोक गुरु ग्रंथ साहब जी दे पाठ सरवण कर रहे हो। बाबा काली फूला सिंह जी निहंग सिंह साहब जी 96 करोड़ी पंथ पातशाह जिन्हां ने साध संगत जी दरा खैबर तक काबल दे खालसे दे झंडे चढ़ा दिते और 14 मार्च सन 1823 नूं दरा खैबर दे उन्हां पठाणा नूं मैदाने जंग विच मार दित्ती ते शहीदी प्राप्त कीती है। उन्हां शहीदां सिंघां दी याद विच आपां सारे गुरु महाराज दे अखंड जाप गुरु ग्रंथ साहिब जी दसम गुरु ग्रंथ साहिब जी सर्वलोक गुरु ग्रंथ साहिब जी दे पाठ सरवण कर रहे हां। इह गुरु साहिब दी किरपा होई सो आओ हुण जो लड़ीवार कथा गुर इतिहास की दल पंथ में चलती है मर्यादा अनुसार दसवें पातशाह महाराज कलगीधर जी नाल युद्ध करने लई पहाड़ी राजे आए हुए ने। राजा भीम चंद ने कुल पहाड़ का निक्का वड्डा मियाँ मीणा री राणा राज कोई नहीं छड़िया सब नूं बुला लिया। गुजरां का सरदार जमतुल्ला भाऊ 1000 गुजर लै के आया रंगड़ लै के आया। खालसे नाल युद्ध हो रहा है साध संगत जी उस युद्ध दे विच जमदुल्ला भाऊ भाई साहिब सिंह जी जिहड़े महाराज दे पंजां प्यारिआं दे विचों सन उन्हां दी गोली नाल मारिआ गिआ है। भाई साहिब सिंह ने इक्को गोली दे नाल जमदुल्ले दा कीर्तन सोहिला पढ़ दित्ता है। जमदुल्ले दी लाश चुकण वास्ते गुजरां ने बड़ा जोर लाया। अगों भाई मान सिंह जी अते भाई आलम सिंह जी होर सारे सिंह डट गए हैं कहिंदे इहनूं लाश चुकण नहीं देनी। दोवां पासिआं दा जोर लगा है घमसाण दा युद्ध मचिआ होया है। उस युद्ध विच की हो रहा आओ कथा सरवण करिए अपनी बिरती। श्री आनंदपुर साहब जिथे महाराज दसवें पातशाह कलगियां वाले ने खालसा साजिआ है सूरबीर बहादुर योधिआं दा पंथ साजिआ है उत्थे लै चलीए। किला लोहगढ़ साहब किला होलगढ़ साहब किला गमगढ़ साहब किला फतेहगढ़ साहब सारे किला जंग हो रहा सिंह थाओ थाई मोर्चेबंदी करी बैठे है। वह कथा सरवण करो प्यार नाल खालसा जी आखिए सतनाम श्री वाहे गुरु साहिब जी। सतनाम श्री वाहे गुरु साहिब जी। दोहरा मान सिंह के पान मह हुतो निशान महान। भाई मान सिंह जी निशानची सन ये भाई मनी सिंह शहीद के भरा सन 12 भरा सन भाई मनी सिंह होरी जिला चो 11 शहीद होए ने एक ही अपनी मौत मरिया है। ये जिहड़ा भाई मान सिंह निहंग सिंह इहनूं बाबा मान सिंह निहंग सिंह करके याद किया जाता है क्योंकि फरले की मर्यादा जो बाबा फतेह सिंह जी सचखंड तो फरला लैके आए वो फरला बाद विच सब तो पहला जे सजिया तो वह भाई मान सिंह जी दे सीस ते सजिया है। सतगुरु सच्चे पातशाह जी ने पंजां सिंघां नूं निशान फरले दिते हैं। ये अज की कथा है खालसा जी जो 16 जनवरी 1704 नूं जंग होया है जदों जमदुल्ले भाऊ नूं भाई साहिब सिंह जी पंजां प्यारिआं विच उन्होंने गोली नाल पार बुला दिता है। जमदुल्ला मारिया गया है
ਤੇ ਭਾਈ ਮਾਨ ਸਿੰਘ ਜੀ ਉਸ ਮੋਰਚੇ ਤੇ ਨਿਸ਼ਾਨ ਸਾਹਿਬ ਲੈ ਕੇ ਲੜ ਰਹੇ ਹਨ। ਵਜਿਓ ਅਗਲ ਤੇ ਲੋਦ ਢੇਕ ਪਰਨ ਲੱਗਿਓ ਕਮਸਾਨ। ਕਹਿੰਦੇ ਮਾਨ ਸਿੰਘ ਕਹਿੰਦਾ ਵੀ ਖਾਲਸਾ ਜੀ ਆਪਾਂ ਲਾਸ਼ ਨਹੀਂ ਚੁੱਕਣ ਦੇਣੀ ਭਾਊ ਜਮਦੁੱਲੇ ਦੀ, ਲਾ ਲੈਣ ਜਿੰਨਾ ਮਰਜ਼ੀ ਜ਼ੋਰ ਗੁੱਜਰ ਲਾਉਂਦੇ ਹੈ, ਤੇ ਗੁੱਜਰ ਵੀ ਬੜੇ ਨਾਮੀ ਯੋਧੇ ਹੈ, ਉਹਨਾਂ ਨੇ ਵੀ ਕੋਈ ਕਸਰ ਨਹੀਂ ਛੱਡੀ, ਉਹਨਾਂ ਨੇ ਵੀ ਗੋਲੀਆਂ ਦੇ ਨਾਲ ਧਰਤੀ ਸਮਾਨ ਇੱਕ ਕਰ ਦਿੱਤਾ ਹੈ, ਲੋਹੇ ਤੇ ਲੋਹਾ ਵੱਜ ਰਿਹਾ ਹੈ, ਕਾਗੜ ਦੰਕਾਤੀ ਕੜਾ ਕਾਗੜ ਦੰਕਾਤੀ ਕਟਾਰੀ ਕੜਾਕੰ, ਤਾਗੜ ਦੰਗ ਤੀਰੰਗ ਤੁਪਕੰਗ ਤੜਾਕੰਗ, ਝਾਗੜ ਦੰਗ ਨਾਗੜ ਦੰਗ ਬਾਗੜ ਦੰਗ ਬਾਜੇ, ਗਾਗੜ ਦੰਗ ਗਾਜੇ ਮਹਾਂ ਗੱਜ ਗਾਜੇ, ਐਸਾ ਘਮਸਾਨ ਦਾ ਯੁੱਧ ਮਚਿਆ ਹੈ। ਕਹਿੰਦੇ ਜਮਦੁੱਲੇ ਦੀ ਲਾਸ਼ ਦੇ ਕੋਲ ਭਾਈ ਮਾਨ ਸਿੰਘ ਜੀ ਖੜੇ ਹਨ, ਤੇ ਜਮਦੁੱਲੇ ਦੀ ਲਾਸ਼ ਚੁੱਕਣ ਨਹੀਂ ਦੇ ਰਹੇ ਪਹਾੜੀਆਂ ਨੂੰ। ਚੌਪਈ ਸਿੰਘ ਬਹਾਦਰ ਫੰਦ ਤੇ ਆਏ, ਬੜੇ ਬੜੇ ਯੋਧੇ ਬਹਾਦਰ ਸੂਰਮੇ ਗੁਰੂ ਦੇ ਸਿੰਘ ਦੌੜਦੇ ਆਏ ਹਨ। ਕਰਾ ਚੋਲ ਕਰ ਧਰ ਚਮਕਾਏ, ਔਰ ਮਿਆਨ ਚੋਂ ਤੇਗੇ ਕੱਢ ਰਹੇ ਨੇ, ਖੰਡੇ ਲਿਸ਼ਕਾ ਰਹੇ ਨੇ, ਤੇ ਬਿਜਲੀਆਂ ਜਿਵੇਂ ਲਿਸ਼ਕਦੀਆਂ ਨਾ ਇਵੇਂ ਖੰਡੇ ਲਿਸ਼ਕਦੇ ਨੇ। ਕਹਿੰਦੇ ਲਸ਼ਕਣ ਤੇਗਾਂ ਵਰਸ਼ੀਆਂ, ਸੂਰਜ ਨਜ਼ਰ ਨਾ ਪਾਏ, ਐਸਾ ਘਮਸਾਨ ਦਾ ਯੁੱਧ ਮਚਿਆ ਹੈ। ਤੋਮਰ ਤੀਰਨ ਤੁਰਤ ਪ੍ਰਹਾਰੇ, ਵਰਛੇ ਮਾਰਦੇ ਨੇ, ਤੀਰ ਮਾਰਦੇ ਨੇ, ਕਸ ਕਸ ਕੇ ਵਾਰ ਚਲਾਉਂਦੇ ਨੇ। ਭਾਊ ਸਿੰਘ ਤਹਾਂ ਬਹੁ ਮਾਰੇ, ਕਹਿੰਦੇ ਜਮਦੁੱਲੇ ਭਾਊ ਨੇ ਬੜੇ ਸਿੰਘ ਸ਼ਹੀਦ ਕੀਤੇ ਸਨ, ਭਾਈ ਸਾਹਿਬ ਸਿੰਘ ਨੇ ਦਾ ਬਦਲਾ ਲੈ ਲਿਆ। ਸਾਹਿਬ ਸਿੰਘ ਕਹਿੰਦਾ ਜਮਦੁੱਲਿਆ ਜਾਏਗਾ ਕਿੱਥੇ ਖਾਲਸੇ ਤੋਂ ਬਚ ਕੇ, ਇੱਕੋ ਗੋਲੀ ਦੇ ਨਾਲ ਜਮਦੁੱਲੇ ਨੂੰ ਘੋੜੇ ਤੋਂ ਉਥਲ ਕੇ ਸੱਟ ਦਿੱਤਾ ਹੈ। ਸਿੰਘਾਂ ਨੇ ਅਨੀ ਘਨੀ ਤਹਿ ਕਾਵਤ, ਕਹਿੰਦੇ ਸਿੰਘਾਂ ਦੀ ਫੌਜ ਉੱਥੇ ਬੜੀ ਜੰਗ ਕਰ ਰਹੀ ਹੈ, ਪਹਾੜੀਆਂ ਨਾਲ ਯੁੱਧ ਕਰ ਰਹੀ ਹੈ, ਦੋਵਾਂ ਪਾਸਿਆਂ ਦੇ ਸੂਰਮੇ ਸ਼ਹੀਦੀਆਂ ਪਾ ਰਹੇ ਨੇ। ਤੁਪਕ ਤਮਾਂਚੇ ਤੱਕ ਤੱਕ ਲਾਵਤ, ਬੰਦੂਕਾਂ ਤੇ ਪਿਸਤੌਲ ਨਿਸ਼ਾਨੇ ਕਸ ਕਸ ਕੇ ਲਾਉਂਦੇ ਨੇ। ਵੇਖ ਘਮੰਡ ਚੰਦ ਆਏ ਕਟੋਚ, ਕਹਿੰਦੇ ਘਮੰਡ ਚੰਦ ਕਟੋਚੀਏ ਨੇ ਜਦੋਂ ਵੇਖਿਆ ਕਿ ਸਿੰਘਾਂ ਦਾ ਬੜਾ ਜ਼ੋਰ ਪੈ ਰਿਹਾ, ਤੇ ਸਿੰਘਾਂ ਨੇ ਸਾਡੀ ਫੌਜ ਦੇ ਪੈਰ ਹਿਲਾ ਦਿੱਤੇ ਨੇ। ਐਂਚ ਐਂਚ ਧਨ ਬਾਨਨ ਮੋਚ, ਜਿਹੜਾ ਘਮੰਡ ਚੰਦ ਕਿਰਪਾਲ ਚੰਦ ਕਟੋਚੀਏ ਦਾ ਪੁੱਤਰ ਹੀ ਸੀ, ਕਹਿੰਦੇ ਕੰਨਾਂ ਦਾ ਹੀ ਖਿੱਚ ਖਿੱਚ ਕੇ ਤੀਰ ਮਾਰਦਾ ਹੈ। ਪ੍ਰੇਰੇ ਬਹੁਜੋ ਦਾ ਤਿਸ ਥਾਨ, ਘਮੰਡ ਚੰਦ ਨੇ ਪਹਾੜੀਏ ਜਵਾਨ ਆਪਣੇ ਨਾਲ ਪ੍ਰੇਰ ਪ੍ਰੇਰ ਕੇ ਲਿਆਂਦੇ ਨੇ, ਚੁਣ ਚੁਣ ਕੇ ਉਹਨਾਂ ਨੂੰ ਲਲਕਾਰਾ ਮਾਰਿਆ। ਕਹਿੰਦੇ ਉਹ ਪਹਾੜੀਓ, ਸੂਰਮਿਓ, ਬਹਾਦਰੋ, ਜੋਧਿਓ, ਗਾਜੀਓ, ਚਲੋ ਅੱਗੇ, ਕਿਉਂ ਸਿੰਘਾਂ ਤੋਂ ਡਰਦੇ ਹੋ? ਇਹ ਮੁੱਠੀ ਭਰ ਸਿੰਘ ਨੇ, ਤੁਸੀਂ ਲੱਖਾਂ ਦੀ ਤਾਦਾਦ ਵਿੱਚ ਹੋ, ਅਤੇ ਇਹ ਤੁਹਾਨੂੰ ਅੱਗੇ ਲਾਈ ਫਿਰਦੇ ਨੇ। ਇੱਦਾਂ ਘਮੰਡ ਚੰਦ ਨੇ ਗੁੱਸੇ ਜਾ ਕੇ ਆਪਣੇ ਜਵਾਨਾਂ ਨੂੰ ਲਲਕਾਰਾ ਮਾਰਿਆ ਹੈ, ਤੇ ਕਸ ਕਸ ਕੇ ਤੀਰ ਛੱਡਦਾ ਹੈ। ਕਹਿਓ ਕਰੋ ਬਲ ਲਿਹੋ ਨਿਸ਼ਾਨ, ਤੇ ਕਹਿਣ ਲੱਗਾ ਜ਼ੋਰ ਪਾਓ, ਮਾਨ ਸਿੰਘ ਕੋਲੋਂ ਨਿਸ਼ਾਨ ਖੋਲੋ, ਨਿਸ਼ਾਨ ਝੜਕਾ ਦਿਓ ਜਾਂ ਨਿਸ਼ਾਨ ਵੱਢ ਦਿਓ। ਉਹ ਜਿਹੜਾ ਘਮੰਡ ਚੰਦ ਸੀ ਨਾ, ਉਹਦਾ ਨਾਮ ਵੀ ਘਮੰਡ ਸੰਦ ਸੀ, ਹੈ ਵੀ ਘਮੰਡੀ ਸੀ ਬੜਾ, ਕਟੋਚੀਆ ਰਾਜਾ ਇਹਨੂੰ ਕਹਿੰਦੇ, ਕਟੋਚ ਰਿਆਸਤ ਦਾ ਰਾਜਾ ਸੀਗਾ। ਇਹਦਾ ਪਿਓ ਕਿਰਪਾਲ ਚੰਦ ਉਹ ਵੀ ਬੜਾ ਸ਼ਰਾਰਤੀ ਸੀ, ਉਹ ਪਿਛਲੇ ਜੰਗਾਂ 'ਚ ਮਾਰਿਆ ਗਿਆ। ਘਮੰਡ ਚੰਦ ਖਾਲਸੇ ਨਾਲ ਬੜੀ ਖਾਰ ਖਾਂਦਾ ਹੈ, ਕਹਿੰਦਾ ਸਿੰਘੋ ਤਗੜੇ ਹੋ ਜਾਓ, ਆਪਣੇ ਯੋਧਿਆਂ ਨੂੰ ਕਹਿੰਦਾ ਤਗੜੇ ਹੋ ਕੇ ਮਾਰੋ ਸਿੰਘਾਂ ਨੂੰ, ਇਹ ਸਿੰਘ ਕਿਤੇ ਭੱਜ ਕੇ ਨਾ ਸਾਥੋਂ ਬਚ ਕੇ ਨਾ ਚਲੇ ਜਾਣ। ਸਹਿਤ ਲੋਧ ਕੇ ਤੁਰਤ ਉਠਾਵੋ, ਕਹਿੰਦੇ ਆਪਣੇ ਜਮਦੁੱਲੇ ਦੀ ਲਾਸ਼ ਵੀ ਆਪਾਂ ਚੁੱਕਣੀ ਹੈ, ਤੇ ਇਹਨਾਂ ਦਾ ਨਿਸ਼ਾਨ ਵੀ ਖੋਣਾ ਹੈ। ਆਵੇ ਵਧੇ ਮਾਰ ਉਸ ਲਾਵੋ, ਇਹ ਸਿੰਘ ਜਿਹੜੇ ਵਧੇ ਆ ਰਹੇ ਨੇ ਮਾਨ ਸਿੰਘ ਹੋਰੀ, ਮਾਰ ਕੇ ਉਥਲ ਦਿਓ ਇਹਨਾਂ ਨੂੰ। ਮਾਨ ਸਿੰਘ ਜੋਧਾ ਧਰ ਧੀਰ, ਭਾਈ ਮਾਨ ਸਿੰਘ ਜੀ ਬੜੇ ਜੋਧੇ, ਭਾਈ ਮਨੀ ਸਿੰਘ ਦੇ ਭਰਾ, ਭਾਈ ਮਾਨ ਸਿੰਘ ਜੀ ਨਿਹੰਗ ਸਿੰਘ ਜੀ, ਉਹ ਕਹਿੰਦੇ ਬੜੇ ਹੌਸਲੇ ਨਾਲ ਹੱਥ 'ਚ ਨਿਸ਼ਾਨ ਸਾਹਿਬ ਲੈ ਕੇ ਲੜ ਰਹੇ ਹਨ। ਗਾਟਿਓ ਤਹਾਂ ਨਿਸ਼ਾਨ ਅਪੀਰ, ਆਪ ਜੀ ਬੜੇ ਨਿਰਭੈ ਯੋਧੇ ਸਨ, ਨਿਰਭੈ ਹੋ ਕੇ ਸ਼ਤਰੂ ਦੀ ਸੈਨਾ ਦੇ ਵਿੱਚ ਵਿਚਰਦੇ ਸਨ, ਮੌਤ ਨੂੰ ਤੇ ਕਾਲ ਨੂੰ ਸਮਝਦੇ ਕੁਝ ਨਹੀਂ ਸਨ। ਐਸੇ ਬਹਾਦਰ ਜੰਗੀ ਭਾਈ ਮਾਨ ਸਿੰਘ ਜੀ ਨੇ ਮੈਦਾਨੇ ਜੰਗ ਵਿੱਚ ਨਿਸ਼ਾਨ ਗੱਡ ਦਿੱਤਾ ਹੈ। ਰਹਿਤ ਕਹਿਤ ਕੇ ਸਹਿਤ ਮਹਿਤ ਹੈ, ਭਾਈ ਸਾਹਿਬ ਭਾਈ ਮਾਨ ਸਿੰਘ ਜੀ ਕਈ ਬੜੇ ਕਮਾਈ ਵਾਲੇ, ਰਹਿਤ ਬਹਿਤ ਵਾਲੇ, ਅੰਮ੍ਰਿਤ ਵੇਲੇ 2 ਵਜੇ ਉੱਠਣਾ, ਇਸ਼ਨਾਨ ਕਰਨਾ, ਗੁਰਬਾਣੀ ਪੜ੍ਹਨੀ, ਨਿਤਨੇਮ ਕਰਨਾ, ਸਿਮਰਨ ਕਰਨਾ, ਜੋ ਮਹਾਰਾਜ ਦੀ ਮਰਿਆਦਾ ਹੈ, ਰਹਿਤ ਰੱਖਣੀ, ਕੁਰਹਿਤਾਂ ਤੋਂ ਬਚਣਾ,
ऐसा इन्हां महापुरशां दा जीवन है। सर मारा जे निकट लहत है, जिन्हों नेड़े वेखदे ने कस के तीर मारदे ने। भाई मान सिंह जी दा तीर खाली नहीं जांदा, पहाड़ियां दी छातियां चीर चीर के लंघदा है। 6000 हो ओरड़ परी, पर उधरों फौज बहुत ज्यादा है। सिंह दा थोड़े जे मुठ्ठी भर सिंह हन, वो 1,57,000 फौज आई है। ते साह संगत जी हजारां ही गुजर, हजारां ही रंगड़ पिंडां दी छेड़ कठी हो के खालसे नूं पै गई है। हाए हाए कह मारत मरी, कहिंदे जंग बड़ा घमसाण दा हो रहा। हाए हाए हो रही, जदों गोलियां वजदियां ने, लत्तां बाहवां टुटदियां ने, छातियां चिरदियां ने, उदो फिर जवाना दे मुंह तो हाए हाए निकलदा ते मरते जांदे ने। कने टोल ग्रामन के साथ, कहंदे बड़े टोलियां दे टोले पिंडां दे विच्चों आए ने। सेले सिपर सकत अस हाथ, ए पिंडां दी छेड़ राजा कठा करके लियाया। भीम चंद, कृपाल चंद, जमतुल्ला, ए सारे कठे 22 धार दे राजे आए ने। ਪਿੰਡਾਂ ਦੀ ਛੇੜ ਇਕੱਠੀ ਕੀਤੀ ਆ। ਜਿਹੜੇ ਡਾਂਗ ਮਾਰ ਲੜਾਈ ਕਰਨ ਵਾਲੇ ਪਿੰਡਾਂ 'ਚ ਹੁੰਦੇ ਸਾਰੇ ਇਕੱਠੇ ਕਰ ਲਏ। ਕੁੱਲ 15-16 ਸਾਲ ਦੀ ਉਮਰ ਦੇ ਮੁੰਡੇ, 25-30 ਸਾਲ, 50 ਸਾਲ ਦੀ ਤੱਕ ਉਮਰ ਦੇ ਜਿੰਨੇ ਬੰਦੇ ਲੱਭੇ ਇਕੱਠੇ ਕਰ ਲਏ ਪਿੰਡਾਂ 'ਚੋਂ। ਉਹ ਸਾਰੇ ਹੁਣ ਖਾਲਸੇ ਦੇ ਢਹੇ ਚੜ੍ਹ ਗਏ। ਸਿੰਘ ਹੁਣ ਜੰਗੀ ਜਰਨੈਲ ਨੇ, ਲੜਾਕੇ ਨੇ, ਤਜਰਬੇਕਾਰ ਨੇ, ਅਤੇ ਗੁੱਜਰ ਉਹਨਾਂ ਦੀ ਝਾਲ ਨਹੀਂ ਝੱਲ ਸਕਦੇ। ਪਰ ਗੁੱਜਰਾਂ ਦਾ ਸਰਦਾਰ ਜਮਤੁੱਲਾ ਭਾਊ, ਉਹ ਬੜਾ ਜੰਗੀ ਜਰਨੈਲ ਸੀ, ਉਹਨੇ ਬੜੇ ਸਿੰਘ ਮਾਰੇ ਸਨ। ਭਾਈ ਸਾਹਿਬ ਸਿੰਘ ਨੇ ਗੋਲੀ ਮਾਰ ਕੇ ਉਹਦਾ ਕੰਮ ਕਰ ਦਿੱਤਾ। ਤਾਂ ਹੁਣ ਘਮੰਡ ਜਦ ਕਟੋਚੀਆ ਗੁੱਜਰਾਂ ਨੂੰ ਕਹਿ ਰਿਹਾ ਕਿ ਤੁਸੀਂ ਆਪਣੇ ਸਰਦਾਰ ਦੀ ਲਾਸ਼ ਤਾਂ ਚੁੱਕ ਲਓ, ਇਹ ਤੁਹਾਡੀ ਲਾਸ਼ ਹੀ ਨਹੀਂ ਦੇ ਰਹੇ। ਗੁੱਜਰ ਗੁੱਸਾ ਖਾ ਕੇ ਆਏ ਨੇ ਸਿੰਘਾਂ ਨਾਲ ਲੜਨ ਵਾਸਤੇ। ਵੱਜੇ ਜ਼ੋਰ ਤੇ ਬਹੁਤ ਜੁਝਾਊ, ਬੜੇ ਜੁਝਾਊ ਵਾਜੇ ਵੱਜੇ ਨੇ ਜ਼ੋਰ ਦੇ ਨਾਲ। ਨਗਾਰਚੀਆਂ ਨੇ ਤੋਪ ਚੋਭਾ ਲਾਈਆਂ ਨੇ ਨਗਾਰਿਆਂ ਦੇ ਉੱਤੇ। ਸੁਣ ਸੁਣ ਫਾਂਦਤ ਆਏ ਅਗਾਊ, ਲੱਖ ਨਗਾਰੇ ਵੱਜਣ ਆਹਮੋ ਸਾਹਮਣੇ, ਆਹਮਣੇ ਸਾਹਮਣੇ ਨਗਾਰੇ ਵੱਜ ਰਹੇ ਨੇ। ਸੂਰਮਿਆਂ ਦੇ ਡੌਲੇ ਫਰਕਦੇ ਨੇ ਤੇ ਲੜਨ ਵਾਸਤੇ ਵੱਧ ਵੱਧ ਕੇ ਆਉਂਦੇ ਨੇ। ਗੁਰ ਨਿਸ਼ਾਨ ਪਰ ਘਾਲਾ ਹਿਲਾ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜਾ ਨਿਸ਼ਾਨ ਸਾਹਿਬ ਭਾਈ ਸਾਹਿਬ ਮਾਨ ਸਿੰਘ ਜੀ ਨਿਹੰਗ ਸਿੰਘ ਜੀ ਦੇ ਕੋਲ ਹੈ, ਉਹਨੂੰ ਖੋਹਣਾ ਚਾਹੁੰਦੇ ਨੇ। ਗੁੱਜਰ ਉਹ ਨਿਸ਼ਾਨ ਨੂੰ ਕੱਟਣਾ ਚਾਹੁੰਦੇ ਨੇ, ਹੱਲਾ ਕਰਦੇ ਨੇ ਵੀ ਸਿੰਘਾਂ ਦਾ ਨਿਸ਼ਾਨ ਖੋਹ ਲਈਏ ਤੇ ਸਿੰਘਾਂ ਨੂੰ ਮਾਰ ਦਈਏ। ਲੇਨ ਲੋਤ ਜੁੱਦ ਤਉ ਦੁਹੇਲਾ, ਕਹਿੰਦੇ ਖਾਲਸੇ ਦੇ ਨਾਲ ਜੁੱਦ ਹੋ ਰਿਹਾ ਹੈ, ਲਾਸ਼ ਚੁੱਕਣੀ ਚਾਹੁੰਦੇ ਨੇ ਜਮਤੁੱਲੇ ਦੀ, ਸਿੰਘ ਚੁੱਕਣ ਨਹੀਂ ਦਿੰਦੇ, ਤੇ ਇਹ ਕੰਮ ਬੜਾ ਔਖਾ ਹੋ ਗਿਆ। ਕਹਿੰਦੇ ਲੜਾਈ ਬਾਹਲੀ ਗਹਿ ਗੱਚ ਮੱਚ ਗਈ ਹੈ, ਇਹ ਤਾਂ ਦੋਵਾਂ ਦੀ ਜਿਵੇਂ ਕਹਿੰਦੇ ਆ ਵੀ ਮੁੱਛ ਦਾ ਸਵਾਲ ਬਣ ਗਿਆ। ਸਿੰਘ ਕਹਿੰਦੇ ਲਾਸ਼ ਚੁੱਕਣ ਨਹੀਂ ਦੇਣੀ, ਉਹ ਕਹਿੰਦੇ ਲਾਸ਼ ਚੁੱਕਣੀ ਹੈ। ਇਸ ਕਰਕੇ ਖੂਨ ਡੋਲਵੀਂ ਲੜਾਈ ਮਾਤਾ ਜੀਤੋ ਜੀ ਦੇ ਦਿਓਰੇ ਦੇ ਲਾਗੇ ਅਗਮਗੜ ਹੋਲਗੜ੍ਹ ਵਾਲੀ ਥਾਂ ਤੇ ਹੋ ਰਹੀ ਹੈ। ਜਿਹੜੇ ਘੋੜ ਸਵਾਰ ਨੇ ਆਪਣੇ ਘੋੜਿਆਂ ਨੂੰ ਬਚਾਉਂਦੇ ਨੇ, ਘੋੜਿਆਂ ਨੂੰ ਦੁੜਾਈ ਫਿਰਦੇ ਨੇ ਵੀ ਸਾਡੇ ਘੋੜੇ ਨੂੰ ਗੋਲੀ ਨਾ ਲੱਗ ਜਾਵੇ, ਜੇ ਘੋੜਾ ਮਰ ਗਿਆ ਫਿਰ ਅਸੀਂ ਮਰ ਗਏ। ਜਾਨ ਦਾ ਖਤਰਾ ਤੇ ਦੋਵਾਂ ਨੂੰ ਹੀ ਹੈ, ਘੋੜੇ ਨੂੰ ਵੀ ਹੈ ਤੇ ਸਵਾਰ ਨੂੰ ਵੀ ਹੈ। ਇੱਧਰੋਂ ਸਿੰਘਾਂ ਦੇ ਘੋੜੇ ਵੀ ਦੌੜੇ ਫਿਰਦੇ ਨੇ ਮੈਦਾਨੇ ਜੰਗ ਵਿੱਚ, ਉੱਧਰੋਂ ਗੁਜਰਾਂ ਦੇ ਰੰਗੜਾਂ ਦੇ ਘੋੜੇ ਵੀ ਦੌੜੇ ਫਿਰਦੇ ਨੇ, ਤੇ ਆਪਣੇ ਆਪਣੇ ਘੋੜੇ ਦੇ ਪੈਂਦੜੇ ਬਦਲ ਬਦਲ ਕੇ ਗੋਲੀਆਂ ਤੋਂ ਬਚਾਅ ਕਰਦੇ ਨੇ। ਕਹਿੰਦੇ ਸਾਹਮਣੇ ਨਹੀਂ ਕੋਈ ਆਉਂਦਾ, ਛਾਤੀ ਡਾਹ ਕੇ ਨਹੀਂ ਕੋਈ ਲੜ ਰਿਹਾ ਗੁਜਰ, ਕਿਉਂਕਿ ਉਹਨਾਂ ਨੂੰ ਇਹ ਹੈ ਵੀ ਸਾਡੇ ਘੋੜੇ ਨਾ ਮਰ ਜਾਣ, ਅਸੀਂ ਨਾ ਮਰ ਜਾਈਏ। ਲੱਖ ਸਰ ਗੋਰੀ ਬਰਖਾ ਹੋਏ, ਕਹਿੰਦੇ ਲੱਖਾਂ ਹੀ ਗੋਲੀਆਂ ਤੇ ਲੱਖਾਂ ਹੀ ਤੀਰਾਂ ਦਾ ਮੀਂਹ ਵਸ ਰਿਹਾ। ਜਿਵੇਂ ਗੜੇ ਨਹੀਂ ਪੈਂਦੇ ਹੁੰਦੇ, ਔਲੇ ਪੈਂਦੇ ਨੇ, ਇਵੇਂ ਗੋਲੀਆਂ ਕਾੜ ਕਾੜ ਛਾੜ ਛਾੜ ਪੈਂਦੀਆਂ ਨੇ। ਜੋਤ ਸ਼ਾਹਤ ਆਏ ਤਵਾਵਤ, ਜਿਹੜੇ ਬੜੇ ਉਤਸ਼ਾਹ ਨਾਲ ਹੌਸਲਾ ਕਰਕੇ ਘੋੜਾ ਦੜਾ ਕੇ ਆਉਂਦੇ ਨੇ ਮੈਦਾਨੇ ਜੰਗ ਵਿੱਚ, ਤੱਕ ਗੁਲਕਾ ਮਾਰਤ ਉਤਲਾਵਤ, ਅੱਗੋਂ ਸਿੰਘ ਗੋਲੀ ਮਾਰ ਕੇ ਛਾਤੀ ਦੇ ਵਿੱਚ ਢਾ ਲੈਂਦੇ ਨੇ। ਜਾਂ ਤੇ ਓਰੜ ਆਏ ਪਦਾਤੀ, ਇਸ ਕਰਕੇ ਫਿਰ ਘੋੜਿਆਂ ਵਾਲੇ ਪਿਛਾ ਹਟ ਗਏ ਤੇ ਪੈਦਲ ਫੌਜ ਆਈ ਹੈ। ਪੈਦਲ ਫੌਜ ਹਜ਼ਾਰਾਂ ਦੀ ਤਾਦਾਦ ਵਿੱਚ ਗੁਜਰਾਂ ਦੀ,
ਤੇ ਰੰਗੜਾਂ ਦੀ ਭਾਈ ਮਾਨ ਸਿੰਘ ਦੇ ਕੋਲੋਂ ਨਿਸ਼ਾਨ ਖੋਣ ਵਾਸਤੇ ਆਈ ਹੈ। ਫੇਰ ਖਾਲਸੇ ਪੁੰਜਿਆ ਰਾਤੀ, ਖਾਲਸੇ ਨੇ ਵੈਰੀ ਵੇਖੇ ਨੇ, ਲੱਖਾਂ ਹੀ ਆ ਗਏ ਨੇ ਚੜ ਕੇ ਗੁਰ ਨਿਸ਼ਾਨ ਕੇ ਬਨ ਰਖਵਾਰੇ। ਭਾਈ ਮਾਨ ਸਿੰਘ, ਨਿਹੰਗ ਸਿੰਘ, ਬਾਕੀ ਸਾਰੇ ਸਿੰਘ ਨਿਸ਼ਾਨ ਸਾਹਿਬ ਦੀ ਰਾਖੀ ਲਈ ਲੜ ਰਹੇ ਨੇ ਵੀ ਗੁਰੂ ਖਾਲਸੇ ਦਾ ਨਿਸ਼ਾਨ ਨਾ ਖੋ ਕੇ ਲੈ ਜਾਣ, ਕਿਤੇ ਨਿਸ਼ਾਨ ਨਾ ਵੱਢ ਨਾ ਦੇਣ, ਅਤੇ ਨਿਸ਼ਾਨ ਦੀ ਸੇਫਟੀ ਵੀ ਕਰ ਰਹੇ ਨੇ ਤੇ ਜਮਤੁੱਲੇ ਦੀ ਲਾਸ਼ ਵੀ ਨਹੀਂ ਚੁੱਕਣ ਦਿੰਦੇ ਗੁਜਰਾਂ ਨੂੰ। ਹਾਂਜੀ, ਕਸੈ ਤੁਫੰਗਨ ਤੱਕ ਤੱਕ ਮਾਰੇ, ਗੁਰੂ ਦੇ ਨਿਹੰਗ ਸਿੰਘ ਭਰ ਭਰ ਕੇ ਬੰਦੂਕਾਂ ਕਸ ਕਸ ਮਾਰਦੇ ਨੇ। ਪਰੀ ਲੋਥ ਨਾ ਲੈਬੇ ਦੀਨ, ਕਹਿੰਦੇ ਲੋਸ਼ ਲੋਥ ਪਈ ਆ ਜਮਤੁੱਲੇ ਦੀ ਮੈਦਾਨੇ ਜੰਗ ਵਿੱਚ, ਮਰਿਆ ਪਿਆ ਜਮਤੁੱਲਾ ਭਾਊ, ਸਿੰਘ ਲਾਸ਼ ਨਹੀਂ ਚੁੱਕਣ ਦਿੰਦੇ। ਗੁੱਜਰ ਜ਼ੋਰ ਲਾਉਂਦੇ ਨੇ ਵੀ ਆਪਣੇ ਸਰਦਾਰ ਦੀ ਲਾਸ਼ ਲੈ ਜਾਈਏ। ਭਇਓ ਭੇੜ ਭਾਰੀ ਪਏ ਭੀਨ, ਬੜਾ ਭਾਰੀ ਭੇੜਾ ਮਚਿਆ ਹੈ, ਭਿਆਨਕ ਡਰਾਉਣਾ ਐਸਾ ਯੁੱਧ ਮਚਿਆ ਹੈ। ਸਿਰ ਖੰਡੀ ਛੰਦ ਗਰਜੇ ਪੁੰਜ ਪਹਾੜੀ ਭਰਥੂ ਕੱਤਿਆ, ਸੜਖੰਡੀ ਛੰਦ ਕਵੀ ਜੀ ਲਿਖਦੇ ਗਰਜੇ ਪੁੰਜ ਪਹਾੜੀ, ਲੱਖਾਂ ਦੀ ਤਾਦਾਦ ਵਿੱਚ ਪਹਾੜੀਏ ਗਰਜੇ ਨੇ ਮਾਰ ਲਓ ਕਰਦੇ ਆ ਗਏ ਨੇ ਤੇ ਭੜਥੂ ਮੱਚ ਗਿਆ ਹੈ। ਕੁਝ ਨਾ ਮੁੜੇ ਪਛਾੜੀ ਖੜਗ ਪ੍ਰਹਾਰ ਤੇ, ਕਹਿੰਦੇ ਤੇਗਾ ਮਾਰਦੇ ਨੇ, ਖੰਡੇ ਮਾਰਦੇ ਨੇ, ਪਿਛਾ ਪੈਰ ਨਹੀਂ ਕਰਦੇ, ਇੰਚ ਵੀ ਪਿੱਛੇ ਨਹੀਂ ਹਟਦੇ। ਢਾਲਾਂ ਓੜ ਅਗਾੜੀ ਸਮੁਖ ਆਵਦੇ, ਅੱਗੇ ਵੱਡੀਆਂ ਵੱਡੀਆਂ ਤਿੰਨ ਤਿੰਨ ਫੁੱਟੀਆਂ ਚਾਰ ਚਾਰ ਫੁੱਟੀਆਂ ਢਾਲਾਂ ਲੈ ਕੇ ਤੇ ਦੌੜੇ ਆਉਂਦੇ ਨੇ, ਢਾਲਾਂ ਦੇ ਤੀਰਾਂ ਦੇ ਗੋਲੀਆਂ ਨੂੰ ਸਹਿੰਦੇ ਨੇ। ਲਹੂ ਕਿਰਪਾ ਨੇ ਉਗਾੜੀ ਪਕੜ ਨਚਾਵਦੇ, ਲਹੂ ਨਾਲ ਲਿਬੜੀਆਂ ਹੋਈਆਂ ਤਲਵਾਰਾਂ ਹੱਥ ਵਿੱਚ ਨਚਾਉਂਦੇ ਫਿਰਦੇ ਨੇ ਤੇ ਜਿੱਥੇ ਤਲਵਾਰ ਮਾਰਦੇ ਨੇ ਮਾਰ ਕੇ ਦੋ ਦੋ ਟੋਟੇ ਕਰ ਦਿੰਦੇ ਨੇ। ਇਦ ਤੇ ਛਾਲੀ ਉੱਠੇ ਸਿੰਘ ਸੁਹਾਵਦੇ, ਇਧਰੋਂ ਮਹਾਰਾਜ ਕਲਗੀਧਰ ਪਾਤਸ਼ਾਹ ਦੀਆਂ ਫੌਜਾਂ, ਲਾਡਰੀਆਂ ਫੌਜਾਂ, ਬਾਬਾ ਮਾਨ ਸਿੰਘ ਜੀ, ਨਿਹੰਗ ਸਿੰਘ ਜੀ ਦੀ ਜਥੇਦਾਰੀ ਵਿੱਚ ਛਾਲਾਂ ਮਾਰ ਮਾਰ ਕੇ ਦੁਸ਼ਮਣ ਨੂੰ ਪੈਂਦੀਆਂ ਨੇ। ਗੋਰੀ ਤੀਰਾਂ ਉੱਠੇ ਛੇ ਬਰਸੀ ਲੱਗੀ, ਕਹਿੰਦੇ ਗੋਰਾ ਗੋਲੀਆਂ ਤੇ ਤੀਰਾਂ ਦਾ ਮੀਂਹ ਵਸ ਰਿਹਾ, ਛੈਬਰ ਲੱਗ ਗਈ ਹੈ। ਜਿਵੇਂ ਕਈ ਵਾਰੀ ਨਾ ਮੀਂਹ ਛੈਬਰ ਲਾ ਕੇ ਪੈਂਦਾ ਜ਼ੋਰ ਦਾ ਛੜਾਕੇਦਾਰ, ਇਵੇਂ ਛੜਾਕੇਦਾਰ ਹੀ ਤੀਰ ਪੈ ਰਹੇ ਨੇ ਤੇ ਗੋਲੀਆਂ ਪੈ ਰਹੀਆਂ ਨੇ। ਹੱਥਾ ਵੱਤ ਹੋਏ ਕੁੱਠੇ ਅੱਗੇ ਆਵਦੇ, ਹੱਥੋ ਹੱਥੀ ਸੂਰਮੇ ਭਿੜ ਗਏ ਨੇ, ਢਾਲਾਂ ਦੇ ਤੇਗਾਂ ਵੱਜੀਆਂ ਨੇ, ਕਟਾਰਾਂ ਚੱਲੀਆਂ ਨੇ, ਖੰਜਰਾਂ ਚੱਲੀਆਂ ਨੇ, ਗੁੱਥਮ ਗੁੱਥਾ ਹੋ ਗਏ ਨੇ, ਪੁੱਠੇ ਆਮਦੇ ਜਿਹੜੇ ਜਿਹੜੇ ਸਾਹਮਣੇ ਆਏ ਨੇ ਕੋਹ ਛੱਡੇ ਨੇ ਤਲਵਾਰਾਂ ਨੇਜਿਆਂ ਨਾਲ, ਤੜਫਤ ਧਰ ਪਰ ਲੁੱਠੇ ਪੜੇ ਕਰਾਹਦੇ, ਧਰਤੀ ਤੇ ਤੜਫਦੇ ਪਏ ਨੇ, ਪਾਣੀ ਮੰਗਦੇ ਨੇ, ਹਾਏ ਮਾਂ ਹਾਏ ਬਾਪੂ ਕਹਿੰਦੇ ਨੇ। ਮਿਲ ਮਿਲ ਹੇਲਾ ਘਾਲਾਂ ਛਾਲਾਂ ਉਛਲਾਂ, ਮਿਲ ਮਿਲ ਕੇ ਹੱਲਾ ਕਰਦੇ ਨੇ, ਛਾਲਾਂ ਮਾਰ ਮਾਰ ਕੇ ਪੈਂਦੇ ਨੇ ਸੂਰਮੇ, ਉੱਛਾ ਬੰਕ ਬਸਾਲਾ ਤੱਛਾ ਤਤੀਛਣ, ਉੱਛਾ ਟੇਢੀਆਂ ਚੜੀਆਂ ਉਹਦਾ ਨੂੰ ਅੱਖਾਂ ਦੇ ਭੌਵਾਂ ਚੜੀਆਂ, ਲਾਲੀਆਂ ਚੜੀਆਂ ਸੂਰਮਿਆਂ ਦੇ ਚਿਹਰਿਆਂ ਤੇ, ਗੱਛਾਂ ਗਾਛੇ ਉਛਾਲਾਂ ਢਾਲਾਂ ਛੈਲ ਜੇ, ਕਹਿੰਦੇ ਦੌੜ ਦੌੜ ਕੇ ਛਾਲਾਂ ਮਾਰ ਕੇ ਆਪਣੇ ਬੰਦਿਆਂ ਨੂੰ ਬਚਾਉਂਦੇ ਨੇ, ਦੂਜਿਆਂ ਨੂੰ ਮਾਰਦੇ ਨੇ, ਗੱਛਾਂ ਪੱਛ ਕਰਾਲਾਂ ਆਮਿਕ ਛਕ ਰਹੇ, ਔਰ ਕਹਿੰਦੇ ਤਲਵਾਰਾਂ ਦੇ ਨਾਲ ਲੱਤਾਂ ਬਾਹਾਂ ਪੱਟ ਵੱਢੀ ਜਾਂਦੇ ਨੇ, ਪੇਟ ਪਾੜੀ ਜਾਂਦੇ ਨੇ ਬਰਛਿਆਂ ਦੇ ਨਾਲ, ਤੇ ਉਹਨਾਂ ਦਾ ਮਾਸ ਕੁੱਤੇ ਖਾਂਦੇ ਨੇ, ਗਿੱਦੜ ਖਾਂਦੇ ਨੇ, ਗਿੱਧਾਂ ਖਾਂਦੀਆਂ ਨੇ। ਤਛਾ ਮੁੱਛ ਬਨ ਅੰਗੀ ਛੱਡਿਓ ਕ੍ਰੁੱਧਨਾ, ਕਹਿੰਦੇ ਦੋਵਾਂ ਪਾਸਿਆਂ ਤੋਂ ਘਮਸਾਣ ਦਾ ਯੁੱਧ ਹੋ ਰਿਹਾ, ਤਛ ਮੁੱਛ ਲੜਾਈ ਹੋ ਰਹੀ ਆ, ਪਰ ਗੁੱਸਾ ਕਿਸੇ ਦਾ ਠੰਡਾ ਨਹੀਂ ਹੋ ਰਿਹਾ। ਬਾਣੇ ਰੰਗ ਸੁਰੰਗੀ ਸਰੋਣਤ ਸੋਂ ਭਰੇ, ਕਹਿੰਦੇ ਸਕੂਨ ਦੇ ਨਾਲ ਬਾਣੇ ਲਿਬੜ ਗਏ ਨੇ ਸੂਰਮਿਆਂ ਦੇ, ਉਛਲਾਂ ਛੈਲ ਛਲੰਗੀ ਛਾਲਾਂ ਛੋਭਤੇ, ਛਾਲਾਂ ਮਾਰ ਮਾਰ ਕੇ ਸੂਰਮੇ ਜੋਸ਼ ਦੇ ਨਾਲ ਲੜਦੇ ਨੇ, ਗੁੱਸੇ ਦੇ ਨਾਲ, ਕ੍ਰੋਧ ਦੇ ਨਾਲ। ਕੱਛਾ ਕੇਸ਼ ਭੁਜੰਗੀ ਜੰਗੀ ਸੋਭਦੇ, ਕਹਿੰਦੇ ਗੁਰੂ ਦੇ ਭੁਜੰਗੀ ਕਸ਼ਹਿਰਿਆਂ ਵਾਲੇ ਨੇ, ਕੇਸਾਂ ਵਾਲੇ ਨੇ ਤੇ ਕਗਾਰਾਂ ਵਾਲੇ ਨੇ, ਸੋਭਾ ਪਾਉਂਦੇ ਨੇ ਨੀਲੇ ਬਾਣੇ ਵਾਲੇ ਸ਼ਹੀਦ ਸਿੰਘ। ਲਾਏ ਲਾਏ ਬਲਹਾਰੇ ਲੋਥ ਨਾ ਉੱਠੀਆਂ, ਜ਼ੋਰ ਲਾ ਰਿਹਾ ਗੁਜਰਾਂ ਨੇ, ਹਜ਼ਾਰਾਂ ਗੁਜਰ ਚੜ ਚੜ ਕੇ ਆਏ, ਪਰ ਕਹਿੰਦੇ ਲਾਸ਼ ਨਹੀਂ ਚੁੱਕੀ ਗਈ ਉਹਨਾਂ ਕੋਲੋਂ। ਅਬਰ ਲੋਠ ਪਟ ਭਾਰੇ ਮਰ ਕਰ ਗਨ ਪਈ, ਕਹਿੰਦੇ ਲਾਸ਼ਾਂ ਦੀਆਂ ਢੇਰੀਆਂ ਲੱਗ ਗਈਆਂ, ਥਾਂ ਥਾਂ ਤੇ ਲਾਸ਼ਾਂ ਦੇ ਅੰਬਾਰ ਲੱਗ ਗਏ, ਇੰਨੀਆਂ ਲਾਸ਼ਾਂ ਹੋ ਗਈਆਂ ਵੀ ਗਿਣੀਆਂ ਨਹੀਂ ਜਾ ਰਹੀਆਂ। ਮਾਨ ਸਿੰਘ ਹੱਥ ਧਾਰੇ ਰਹੇ ਉਹ ਨਿਸ਼ਾਨ ਪੈ, ਭਾਈ ਮਾਨ ਸਿੰਘ ਜੀ ਆਪਣੇ ਸ਼ਸਤਰ ਬਸਤਰ ਸਜਾ ਕੇ ਨਿਸ਼ਾਨ ਸਾਹਿਬ ਦੇ ਕੋਲ ਖੜੇ ਨੇ, ਨਿਸ਼ਾਨ ਸਾਹਿਬ ਮੈਦਾਨੇ ਜੰਗ ਚ ਗੱਡ ਦਿੱਤਾ,
ਉਹਦਾ ਪਹਿਰਾ ਦੇ ਰਹੇ ਨੇ ਮਾਨ ਸਿੰਘ ਜੀ ਨਿਹੰਗ ਸਿੰਘ ਜੀ ਗੁਰ ਪ੍ਰਤਾਪ ਤੇ ਮਾਰੇ ਛੇੜਾ ਗ੍ਰਾਮ ਕੀ ਕਹਿੰਦੇ ਜਿਹੜੇ ਪਿੰਡਾਂ ਦੀ ਛੇੜ ਇਕੱਠੀ ਕਰਕੇ ਭੀਮ ਚੰਦ ਲਿਆਇਆ ਗੁਜਰਾਂ ਦੇ ਰੰਗੜਾਂ ਨੂੰ ਖਾਲਸਾ ਗੁਰੂ ਦੀ ਪ੍ਰਤਾਪ ਗੁਰੂ ਦੀ ਕਿਰਪਾ ਨਾਲ ਮਾਰੀ ਜਾਂਦਾ ਹੈ ਮਿਲ ਮਿਲ ਹੋਏ ਤਰਵਾਰੀ ਲੜ ਲੜ ਹਟ ਪਰੇ ਆਪਸ ਵਿੱਚ ਮਿਲ ਮਿਲ ਕੇ ਤਲਵਾਰਾਂ ਨਾਲ ਇੱਕ ਦੂਜੀ ਦੇ ਅੰਗ ਵੱਢਦੇ ਨੇ ਲਾਸ਼ਾਂ ਦੇ ਢੇਰ ਲਾਉਂਦੇ ਨੇ ਹੰਭ ਗਏ ਨੇ ਲੜ ਲੜ ਕੇ ਹੁੱਟ ਗਏ ਨੇ ਜ਼ੋਰ ਲੱਗ ਗਿਆ ਸਾਰਿਆਂ ਦਾ ਰੱਖਿਓ ਖੇਤ ਗੁਰ ਭਾਰੀ ਸਿੰਘਨ ਮਾਰ ਕੇ ਕਹਿੰਦੇ ਬੜਾ ਭਿਆਨਕ ਯੁੱਧ ਜਿਹੜਾ ਸੀ ਖਾਲਸੇ ਨੇ ਕੀਤਾ ਹੈ ਤੇ ਉਸ ਜੰਗ ਦੇ ਵਿੱਚ ਰੱਖਿਓ ਖੇਤ ਗੁਰ ਭਾਰੀ ਕਹਿੰਦੇ ਸਿੰਘਨ ਮਾਰ ਕੇ ਗੁਰੂ ਮਹਾਰਾਜ ਦੇ ਸਿੰਘਾਂ ਨੇ ਮੈਦਾਨੇ ਜੰਗ ਜਮਦੁੱਲੇ ਨੂੰ ਮਾਰ ਕੇ ਰੱਖਿਆ ਉਹਨੂੰ ਚੁੱਕਣ ਨੀ ਦਿੰਦੇ ਉਹਦੀ ਲਾਸ਼ ਨਿਸ਼ਾਨ ਸਾਹਿਬ ਵੀ ਨਹੀਂ ਪੱਟਣ ਦਿੱਤਾ ਨਿਸ਼ਾਨ ਸਾਹਿਬ ਦੇ ਅੱਗੇ ਮਾਨ ਸਿੰਘ ਖੜਾ ਹੈ ਲਾਗੇ ਜਮਦੁੱਲੇ ਦੀ ਲਾਸ਼ ਪਈ ਹੈ ਉਹ ਰੰਗੜ ਚਾਹੁੰਦੇ ਆ ਗੁਜਰ ਚਾਹੁੰਦੇ ਆ ਵੀ ਅਸੀਂ ਲਾਸ਼ ਵੀ ਚੁੱਕ ਲਈਏ ਤੇ ਨਿਸ਼ਾਨ ਸਾਹਿਬ ਵੀ ਖੋਹ ਕੇ ਲੈ ਜਾਈਏ ਪਰ ਭਾਈ ਮਾਨ ਸਿੰਘ ਉਹਨਾਂ ਦੀ ਪੇਸ਼ ਨਹੀਂ ਜਾਣ ਦਿੰਦਾ ਹਾਰੀ ਚਮੂ ਪਹਾੜੀ ਪਿੱਛੇ ਹਟ ਪਈ ਪਹਾੜੀਆਂ ਦੀ ਫੌਜ ਹਾਰ ਕੇ ਪਿਛਾ ਨੂੰ ਮੁੜੀ ਹੈ ਹੁਣ ਦੋਹਰਾ ਭਈ ਸਾਂਝ ਤਵ ਭੀਖ ਨਾ ਅਸਤਿਓ ਸੂਰਜ ਜਾਏ ਸਤਸੰਗ ਦੀ ਸ਼ਾਮ ਹੋ ਗਈ ਹੈ ਭੀਖਨ ਸ਼ਾਮ ਹੋ ਗਈ ਹੈ ਸੂਰਜ ਛਪ ਗਿਆ ਹੈ ਕਹਾਂ ਲਗੇ ਵਰਣਨ ਕਰੋ ਭਇਓ ਯੁੱਧ ਜਿਸ ਪਾਏ ਇਸ ਜੰਗ ਦਾ ਕਿੱਥੋਂ ਵਰਣਨ ਕਰੀਏ ਬੜਾ ਭਿਆਨਕ ਯੁੱਧ ਹੋਇਆ ਹੈ ਨਿਸ਼ਾਨ ਸਾਹਿਬ ਸਲਾਮੀ ਦੇ ਗਿਆ ਜਦੋਂ ਇਹਦੀ ਖਬਰ ਮਹਾਰਾਜ ਦਸਵੇਂ ਪਾਤਸ਼ਾਹ ਨੂੰ ਕੇਸਗੜ੍ਹ ਸਾਹਿਬ ਮਿਲੀ ਉਸ ਵੇਲੇ ਦਾ ਵਰਣਨ ਕਵੀ ਟਹਿਕਣ ਜੀ ਨੇ ਆਪਣੀ ਰਚਨਾ 'ਚ ਕੀਤਾ ਹੈ ਸਵਈਆ ਲਿਖਿਆ ਹੈ ਸ੍ਰੀ ਕਲਗੀ ਧਰ ਸੁਨਤ ਬਖਾਨੀ ਨਿੱਕੀ ਬਾਤ ਖਟਾਈ ਅਬ ਨਿਸ਼ਾਨ ਬਣਾਵੋ ਐਸਾ ਜੋ ਕਬ ਟੁੱਟੈ ਨਾਹੀਂ ਜਦੋਂ ਨਿਸ਼ਾਨ ਸਲਾਮੀ ਦੇ ਗਿਆ ਟੁੱਟ ਗਿਆ ਤੇ ਮਹਾਰਾਜ ਕਹਿੰਦੇ ਅਸੀਂ ਇਹੋ ਜਿਹਾ ਨਿਸ਼ਾਨ ਬਣਾਵਾਂਗੇ ਜਿਹੜਾ ਟੁੱਟੇਗਾ ਨਹੀਂ ਏਕ ਸਿੰਘ ਕੇ ਕਰ ਮੈਂ ਝੂਲਾ ਇੱਕ ਤਾਂ ਹੱਥ ਵਿੱਚ ਨਿਸ਼ਾਨ ਹੁੰਦਾ ਜੰਗ ਦੇ ਵਿੱਚ ਜਿਹਦੇ 'ਤੇ ਨੇਜਾ ਲੱਗਾ ਹੁੰਦਾ ਉਹ ਜਿਹੜਾ ਛੋਟਾ ਨਿਸ਼ਾਨ ਸਾਹਿਬ ਜੰਗ ਦੇ ਵਿੱਚ ਫੌਜਾਂ ਦੇ ਅੱਗੇ ਨਿਸ਼ਾਨਚੀ ਸਿੰਘ ਲੈ ਕੇ ਚੱਲਦੇ ਨੇ ਉਹਦੇ ਵਿੱਚ ਇਹ ਦਿੱਕਤ ਆਉਂਦੀ ਹੈ ਵੀ ਜਦੋਂ ਗੋਲੀ ਚਲਾਉਣੀ ਹੋਵੇ ਨਿਸ਼ਾਨ ਸਾਹਿਬ ਨੂੰ ਪਰੇ ਕੱਢਣਾ ਪੈਂਦਾ ਉਹਦੇ ਥੱਲੇ ਸੂਆ ਲੱਗਾ ਹੁੰਦਾ ਉਹ ਜ਼ਮੀਨ 'ਚ ਕੱਢਣ ਵਾਸਤੇ ਲਾਇਆ ਹੁੰਦਾ ਅਤੇ ਜੇ ਢਾਲ ਤਲਵਾਰ ਚਲਾਉਣੀ ਹੋਵੇ ਤਾਂ ਵੀ ਹੱਥ ਵਿੱਚ ਨਿਸ਼ਾਨ ਸਾਹਿਬ ਫੜਨਾ ਔਖਾ ਹੁੰਦਾ ਮਹਾਰਾਜ ਕਹਿੰਦੇ ਐਸਾ ਨਿਸ਼ਾਨ ਬਣਾਵਾਂਗੇ ਜਿਹੜਾ ਸਿੰਘਾਂ ਦੇ ਦੁਮਾਲਿਆਂ ਦੇ ਝੂਲੇਗਾ ਏਕ ਸਿੰਘ ਕੇ ਸੀਸ ਸਰ ਕਰ ਮੈਂ ਝੂਲਾ ਏਕ ਸੀਸ ਲਹਿਰਾਵੈ ਨੀਲਾਂਬਰ ਪਿਤਾਂਬਰ ਵਾਕਾ ਫਰਰਾ ਅਜਬ ਸੁਭਾਵ ਹੈ ਕਹਿ ਕੇ ਭਾਈ ਮਾਨ ਸਿੰਘ ਆਲਮ ਸਿੰਘ ਧਰਮ ਸਿੰਘ ਆਦਿਕ ਸਿੰਘਾਂ ਨੂੰ ਬੁਲਾ ਲਿਆ ਪੰਜਾਂ ਪਿਆਰਿਆਂ ਨੂੰ ਮੁਖੀ ਸਿੰਘਾਂ ਨੂੰ ਜਿਹੜਾ ਬਾਬਾ ਫਤਿਹ ਸਿੰਘ ਜੀ ਫਰਲਾ ਪ੍ਰਗਟ ਕੀਤਾ ਸੀ ਉਹ ਫਰਲਾ ਫਿਰ ਪੰਜਾਂ ਸਿੰਘਾਂ ਦੇ ਸੀਸ 'ਤੇ ਸਜਾ ਦਿੱਤਾ 16 ਜਨਵਰੀ 1704 ਨੂੰ ਆਪਣੇ ਦੁਮਾਲੇ 'ਚੋਂ ਵੀ ਉਦੋਂ ਹੀ ਫਰਲਾ ਕੱਢਿਆ ਉਸ ਤੋਂ ਪਹਿਲਾਂ ਮਹਾਰਾਜ ਦੇ ਦੁਮਾਲੇ ਗੁਰਮੁਖੀ ਹੁੰਦੇ ਸਨ ਮਹਾਰਾਜ ਗੋਲ ਦੁਮਾਲਾ ਸਜਾਉਂਦੇ ਸਨ ਉੱਤੇ ਕਲਗੀ ਤੋੜਾ ਲਾਉਂਦੇ ਸਨ ਪਰ ਜਦੋਂ ਮਹਾਰਾਜ ਨੇ ਇਹ ਵਚਨ ਕੀਤਾ ਵੀ ਨਿਸ਼ਾਨ ਇਹ ਬਣਾਵਾਂਗੇ ਸਿੰਘਾਂ ਦੇ ਦੁਮਾਲਿਆਂ 'ਚ ਝੂਲੇਗਾ ਉਦੋਂ ਆਪਣੇ ਦੁਮਾਲੇ 'ਚੋਂ ਵੀ ਫਰਲਾ ਕੱਢਿਆ ਅਤੇ ਪੰਜਾਂ ਸਿੰਘਾਂ ਦੇ ਵੀ ਫਰਲਾ ਕੱਢਿਆ ਨਿਸ਼ਾਨਚੀ ਸਿੰਘਾਂ ਦੇ ਸੀਸ 'ਤੇ ਫਰਲੇ ਦੀ ਮਰਯਾਦਾ ਉਦੋਂ ਤੋਂ ਸ਼ੁਰੂ ਹੋਈ ਹੈ ਅਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਾਬਾ ਫਤਿਹ ਸਿੰਘ ਨੂੰ ਵਰ ਦਿੱਤਾ ਸੀ ਨਾ ਕਹਿੰਦੇ ਚਲੇ ਗੋ ਤੋਰ ਜੈਸਾ ਪੰਥ ਐਸਾ ਮੁੱਖ ਸੇ ਹਲਾਇਆ ਉਹ ਬਚਨ ਪੂਰੇ ਹੋਏ ਅੱਜ ਤੱਕ ਫਰਲਿਆਂ ਵਾਲੇ ਸਿੰਘ ਜਿਹੜੇ ਬਾਂਹਕਾਲ ਉਹ ਸਾਧ ਸੰਗਤ ਜੀ ਦਰਸ਼ਨ ਦਿੰਦੇ ਆ ਫਰਲੇ ਵਾਲੇ ਦਾ ਬੜਾ ਵੱਡਾ ਮਹੱਤਵ ਹੁੰਦਾ ਕਹਿੰਦੇ ਘੱਟੋ ਘੱਟ 25 ਸਿੰਘਾਂ ਦਾ ਉਹ ਜਥੇਦਾਰ ਹੁੰਦਾ ਅਤੇ 25 ਸਿੰਘ ਹੋਣ ਫਰਲੇ ਵਾਲਾ ਉਹਨਾਂ ਦਾ ਆਗੂ ਹੋਵੇ ਰਹਿਤ ਬਹਿਜ ਪੂਰਾ ਹੋਵੇ ਗੁਰੂ ਮਹਾਰਾਜ ਦੀ ਕਿਰਪਾ ਬਾਣੀ ਬਾਣੇ ਵਾਲਾ ਉਹਦਾ ਪ੍ਰਤਾਪ ਐਸਾ ਵੀ ਉਹ ਜੋ ਬਚਨ ਕਰੇ ਉਹ ਪੂਰਾ ਹੋ ਜਾਂਦਾ ਅਤੇ ਸਾਧ ਸੰਗਤ ਜੀ ਨਿਸ਼ਾਨਚੀ ਸਿੰਘ ਜਦੋਂ ਅੱਗੇ ਜੰਗ 'ਤੇ ਜਾਵੇ ਉਹਦੇ ਸਿਰ 'ਤੇ ਫਰਲਾ ਹੋਵੇ ਉਹਨੂੰ ਜੰਗ ਕਰਨ ਵਿੱਚ ਦਿੱਕਤ ਨਹੀਂ ਆਵੇਗੀ ਉਹ ਦੋਵੇਂ ਹੱਥਾਂ ਨਾਲ ਲੜ ਸਕਦਾ ਇਸ ਕਰਕੇ ਦਸਵੇਂ ਪਾਤਸ਼ਾਹ ਨੇ ਦੁਨੀਆਂ ਦੀ ਫੌਜਾਂ ਨਾਲੋਂ ਵੱਖਰੀ ਫੌਜ ਬਣਾਈ ਹੈ ਕਿਉਂਕਿ ਬਾਕੀ ਫੌਜਾਂ 'ਤੇ ਤਨਖਾਹ ਲੈ ਕੇ ਭਰਤੀ ਹੁੰਦੀਆਂ ਅਤੇ ਤਨਖਾਹ ਲੈਂਦੀਆਂ ਰਹਿੰਦੀਆਂ ਰਿਟਾਇਰ ਹੋ ਜਾਂਦੀਆਂ ਇਹਦਾ ਦਰਗਾਹ ਤੱਕ ਰਿਟਾਇਰ ਨਹੀਂ ਹੁੰਦਾ ਸਿੰਘ
ਇਹ ਅਗਲੇ ਜਨਮ ਵਿੱਚ ਫੇਰ ਸਿੰਘ ਬਣ ਕੇ ਹੀ ਆਉਂਦਾ ਜੇ ਆਵੇ ਤਾਂ ਇਸ ਦਿਨ ਮਹਾਰਾਜ ਫਰਲਾ ਪ੍ਰਗਟ ਕੀਤਾ ਖਾਲਸਾ ਜੀ ਇਹ ਜੰਗ ਮਾਤਾ ਜੀਤੋ ਜੀ ਦੇ ਦਿਓਰੇ ਤੇ ਜਿੱਥੇ ਮਾਤਾ ਜੀ ਦਾ ਸੰਸਕਾਰ ਹੋਇਆ ਨਾ ਅਗੰਮਪੁਰੇ ਸਤਲੁਜ ਦਰਿਆ ਦੇ ਕੰਡੇ ਤੇ ਜਦੋਂ ਆਪਾਂ ਆਨੰਦਪੁਰ ਸਾਹਿਬ ਤੋਂ ਗੜ੍ਹ ਸ਼ੰਕਰ ਵਾਲੀ ਸੜਕ ਲਈਏ ਨਾ ਪਹਿਲਾਂ ਇੱਕ ਫਾਟਕ ਆਉਂਦਾ ਅੱਗੇ ਕਿਲ੍ਹਾ ਹੋਲਗੜ੍ਹ ਆਉਂਦਾ ਉਹਦੇ ਅੱਗੇ ਅਗੰਮਗੜ੍ਹ ਮਾਤਾ ਜੀ ਦਾ ਦਿਓਰਾ ਆਉਂਦਾ ਇਹ ਜੰਗ ਉਸ ਪਾਸੇ ਹੋ ਰਿਹਾ ਹੈ ਉਹ ਜਮਤੁੱਲੇ ਦੀ ਲਾਸ਼ ਪਈ ਹੈ ਉਹ ਚੁੱਕਣੀ ਚਾਹੁੰਦੇ ਆ ਸਿੰਘ ਚੁੱਕਣ ਨਹੀਂ ਦਿੰਦੇ ਇਹ ਤਾਂ ਲੜਦਿਆਂ ਸ਼ਾਮਾਂ ਪੈ ਗਈਆਂ ਸੂਰਜ ਢਲ ਗਿਆ ਹੈ ਰਹਿ ਰਾਸ ਦਾ ਟਾਈਮ ਹੋ ਗਿਆ ਹੈ ਦੋਵਾਂ ਪਾਸਿਆਂ ਤੋਂ ਫੌਜ ਪਿਛਾਂ ਹਟ ਗਈ ਹੈ ਕਿਉਂਕਿ ਲੜਾਈ ਦਾ ਉਦੋਂ ਨਿਯਮ ਹੁੰਦਾ ਸੀ ਵੀ ਦਿਨੇ ਦਿਨੇ ਲੜਦੇ ਸਨ ਰਾਤ ਪੈ ਗਏ ਆਪਣੇ ਆਪਣੇ ਆਸਣਾਂ 'ਤੇ ਚਲੇ ਜਾਓ ਸਵੇਰੇ ਫਿਰ ਲੜਾਈ ਹੋਏਗੀ ਸਾਰਾ ਦਿਨ ਲੜਦਿਆਂ ਹੋ ਗਏ ਥੱਕ ਕੇ ਸੂਰਮੇ ਸ਼ਾਮ ਨੂੰ ਵਾਪਸ ਹੋ ਗਏ ਤਿੰਨ ਪੈਰ ਸਾਧ ਸੰਗਤ ਜੀ ਲੜ ਲੜ ਕੇ ਰੱਜ ਗਏ ਨੇ ਸ਼੍ਰਮਤ ਸੁਭਟ ਸਭ ਹਏ ਜੁੱਤ ਹੋਏ ਸਾਰੇ ਘੋੜਿਆਂ ਦੇ ਸਮੇਤ ਯੋਧੇ ਵੀ ਥੱਕ ਗਏ ਨੇ ਘੋੜੇ ਵੀ ਥੱਕ ਗਏ ਨੇ ਲੜ ਲੜ ਕੇ ਮਰੇ ਹਜ਼ਾਰ ਹੋ ਗਿਣੇ ਨਾ ਕੋਏ ਇਹ ਹਜ਼ਾਰਾਂ ਹੀ ਯੋਧੇ ਮਾਰੇ ਗਏ ਨੇ ਗਿਣਤੀ ਨਹੀਂ ਹੋ ਸਕਦੀ ਕਿੰਨੇ ਕੁ ਅੱਜ ਦੇ ਜੰਗ ਵਿੱਚ ਖਾਲਸੇ ਨੇ ਗੁੱਜਰ ਮਾਰੇ ਨੇ ਕਿੰਨੇ ਕੁ ਰੰਗੜ ਮਾਰੇ ਨੇ ਕਿੰਨੇ ਕੁ ਪਹਾੜੀਏ ਮਾਰੇ ਨੇ ਗਿਣਤੀ ਕੋਈ ਨਹੀਂ ਹੈ ਫਿਰ ਹੌਲੇ ਹੌਲੇ ਆਪਣੀ ਆਪਣੀਆਂ ਛਾਉਣੀਆਂ ਨੂੰ ਵਾਪਸ ਪਰਤੇ ਨੇ ਥੱਕ ਥੱਕ ਕੇ ਨਾ ਚਲੋ ਰਾਤ ਘੜੀ ਆਰਾਮ ਕਰੀਏ ਆਪਣੇ ਆਪਣੇ ਘੋੜੇ ਤੇ ਸਵਾਰ ਪਿਛਾਂ ਨੂੰ ਮੁੜ ਗਏ ਨੇ ਘਾਇਲ ਸੰਭਾਲਤ ਸਭ ਤੁਰੇ ਆਪਣੇ ਆਪਣੇ ਜ਼ਖਮੀਆਂ ਦੀ ਸੰਭਾਲ ਕੀਤੀ ਹੈ ਪਹਾੜੀਆਂ ਨੇ ਆਪਣੇ ਜ਼ਖਮੀਆਂ ਦਾ ਮਲਮ ਪੱਟੀ ਕੀਤਾ ਦਵਾ ਦਾਰੂ ਕੀਤਾ ਕਲਗੀਧਰ ਪਾਤਸ਼ਾਹ ਨੇ ਆਪਣੇ ਜ਼ਖਮੀਆਂ ਦੀ ਸੰਭਾਲ ਕੀਤੀ ਮਹਾਰਾਜ ਦੀ ਤੇ ਮਰਜ਼ਾਦਾ ਇਹ ਸੀ ਜਿੰਨੇ ਜ਼ਖਮੀ ਆਉਂਦੇ ਮਹਾਰਾਜ ਉਹਨਾਂ ਨੂੰ ਜਾ ਕੇ ਜੇ ਬਹੁਤੇ ਹੀ ਮੰਜੇ 'ਤੇ ਪਏ ਹੋਣ ਤੇ ਮਹਾਰਾਜ ਉਹਨਾਂ ਦੇ ਮੰਜੇ 'ਤੇ ਚਲੇ ਜਾਂਦੇ ਤੇ ਜਾ ਕੇ ਆਪਣੇ ਹੱਥੀਂ ਇੱਕ ਸਾਲ ਪੱਤਰ ਹੁੰਦਾ ਸੀ ਉਹ ਜ਼ਖਮ 'ਤੇ ਲਾ ਕੇ ਤੇ ਮਹਾਰਾਜ ਪੱਟੀ ਬੰਨ੍ਹ ਦਿੰਦੇ ਸਵੇਰੇ ਜ਼ਖਮ ਰਾਜ ਜੀ ਸਿੰਘ ਫਿਰ ਤਿਆਰ ਪਰ ਤਿਆਰ ਘੋੜੇ 'ਤੇ ਸਵਾਰ ਮਹਾਰਾਜ ਦੇ ਹੱਥਾਂ 'ਚ ਕਲਾ ਐਸੀ ਸੀ ਜਿਹੜੇ ਮਾੜੀ ਮੋਟੀ ਕੋਈ ਸੱਟ ਫੇਟ ਲੱਗੀ ਉਹ ਮਹਾਰਾਜ ਦੇ ਆਸਣ 'ਤੇ ਜਾ ਕੇ ਮਹਾਰਾਜ ਕੋਲੋਂ ਸਾਲ ਪੱਤਰ ਲਵਾ ਲੈਂਦੇ ਸੀ ਸਿੰਘਾਂ ਨੂੰ ਵਿਸ਼ਵਾਸ ਸੀ ਵੀ ਜਿਹੜੇ ਜ਼ਖਮ 'ਤੇ ਮਹਾਰਾਜ ਦਾ ਹੱਥ ਲਾ ਗਿਆ ਉਹ ਰਾਤ ਠੀਕ ਹੋ ਜਾਏਗਾ ਸਵੇਰ ਤੱਕ ਐਸੀ ਉੱਥੇ ਕਲਾ ਵਰਤਦੀ ਸੀ ਆਪਣੇ ਆਪਣੇ ਡੇਰਿਆਂ ਜਾ ਕੇ ਮਲਮ ਪੱਟੀ ਕੀਤੀ ਹੈ ਜਿੱਥੇ ਖਾਲਸੇ ਦੇ ਮੋਰਚੇ ਹਨ ਸਿੰਘਾਂ ਦੇ ਆਪਣੀਆਂ ਆਪਣੀਆਂ ਮਿਸਲਾਂ ਵਿੱਚ ਉੱਥੇ ਸੂਰਮੇ ਜਾ ਕੇ ਆਰਾਮ ਕਰਦੇ ਨੇ ਰਹਿ ਰਾਸ ਦਾ ਟਾਈਮ ਹੋ ਗਿਆ ਹੁਣ ਕੋਈ ਕੋਈ ਬੰਦੂਕ ਚੱਲਦੀ ਹੈ ਬਾਕੀ ਪਿਛਾਂ ਨੂੰ ਚਲੇ ਗਏ ਨੇ ਬਸ ਮੋਰਚਿਆਂ ਵਾਲੇ ਸਿੰਘ ਗੋਲੀ ਚਲਾਉਂਦੇ ਨੇ ਤਾਂ ਕਿ ਦੁਸ਼ਮਣ ਰਾਤ ਨੂੰ ਨਾ ਹੱਲਾ ਕਰਕੇ ਆ ਜਾਵੇ ਆਪਣੀ ਆਪਣੀ ਗਰਦ ਸੰਭਾਲਾ ਆਪਣੇ ਆਪਣੇ ਮੋਰਚਿਆਂ ਦੀ ਸੰਭਾਲ ਕਰਦੇ ਪਹਾੜੀਏ ਆਪਣੇ ਮੋਰਚਿਆਂ ਦਾ ਬਚਾਅ ਕਰਦੇ ਨੇ ਸਿੰਘ ਆਪਣੇ ਮੋਰਚਿਆਂ ਦਾ ਬਚਾਅ ਕਰਦੇ ਨੇ ਜਿਹਨਾਂ ਸਿੰਘਾਂ ਨੇ ਰਣ ਤਿਆਗੇ ਪ੍ਰਾਣਾ ਜਿਹਨਾਂ ਸਿੰਘਾਂ ਨੇ ਅੱਜ ਦੇ ਯੁੱਧ ਵਿੱਚ ਸ਼ਹੀਦੀਆਂ ਪਾਈਆਂ ਨੇ ਪ੍ਰਾਣ ਤਿਆਗੇ ਨੇ ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛੱਡੈ ਖੇਤ ਆਪਣੇ ਸਤਿਗੁਰੂ ਜੀ ਨਾਮ ਤੋਂ ਆਪਣੇ ਗੁਰੂ ਦੇ ਨਾਮ ਤੋਂ ਜਾਨਾ ਵਾਰ ਗਏ ਨੇ ਸੁਰਪੁਰ ਗਏ ਅਰੂੜ ਵਿਮਾਨਾ ਉਹ ਸਾਧ ਸੰਗਤ ਜੀ ਵਿਮਾਨਾਂ ਵਿੱਚ ਬਹਿ ਕੇ ਸੱਚਖੰਡ ਗਏ ਨੇ ਬੜੇ ਬੜੇ ਦੇਵਤੇ ਉਹਨਾਂ ਨੂੰ ਲੈਣ ਆਉਂਦੇ ਸ਼ਹੀਦ ਸਿੰਘ ਲੈਣ ਆਉਂਦੇ ਨੇ ਤੇ ਉਹ ਜਦੋਂ ਜਾਂਦੇ ਨੇ ਨਾ ਤੇ ਸਤਿ ਸ੍ਰੀ ਅਕਾਲ ਅਕਾਲ ਦੇ ਜਕਾਰੇ ਸੱਚਖੰਡ 'ਚ ਵੀ ਗੂੰਜਦੇ ਨੇ ਮਹਾਰਾਜ ਸੱਚੇ ਪਾਤਸ਼ਾਹ ਸਰਬਲੋਕ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਨਾ ਕਹਿੰਦੇ ਅਕਾਲ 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 ਕਰਾਂਗੇ ਅਕਾਲ ਹੀ ਅਕਾਲ ਹੁੰਦੀ ਹੈ ਸ਼ਹੀਦਾਂ ਸਿੰਘਾਂ ਦੀ ਘਾਇਲ ਕਿਤੇ ਉਠਾਵਤ ਲਿਆਏ ਤੇ ਕਈ ਜ਼ਖਮੀਆਂ ਨੂੰ ਸਾਧ ਸੰਗਤ ਜੀ ਚੁੱਕ ਕੇ ਲਿਆਂਦਾ ਹੈ ਕੇਤਕ ਚੱਲ ਆਪ ਨਹੀਂ ਆਏ ਤੇ ਕਈ ਆਪ ਹੀ ਆ ਗਏ ਨੇ ਜਿਹੜੇ ਬਾਹਲੇ ਜ਼ਖਮੀ ਨਹੀਂ ਤੁਰ ਸਕਦੇ ਲੱਤ ਤੇ ਗੋਲੀ ਵੱਜ ਜਾਵੇ ਲੱਤ ਵੱਢੀ ਜਾਵੇ ਉਹ ਵਿਚਾਰਾ ਕਿਵੇਂ ਤੁਰੇਗਾ ਪਰ ਜਿਹਨਾਂ ਦੇ ਕੋਈ ਮੋਢੇ ਮਾਢੇ 'ਤੇ ਲੱਗੀ ਬਾਂਹ 'ਤੇ ਲੱਗੀ ਉਹ ਤੁਰ ਕੇ ਆ ਜਾਂਦਾ ਅਤੇ ਜਿਨ੍ਹਾਂ ਦੇ ਬਾਹਰੀਆਂ ਲੱਤਾਂ ਬਾਹਾਂ ਵੱਢੀਆਂ ਟੁੱਟੀਆਂ ਗਈਆਂ ਉਹਨਾਂ ਨੂੰ ਫਿਰ ਦੂਸਰੇ ਚੁੱਕ ਕੇ ਲਿਆਉਂਦੇ ਹਨ ਦਰਸ਼ਨ ਪ੍ਰਭੂ ਪੁਰਖ ਕੋ ਕੀਨਸ ਪਰ ਜ਼ਖਮੀ ਸਾਰੇ ਆ ਕੇ ਕਹਿੰਦੇ ਨੇ ਸਾਨੂੰ ਪਹਿਲਾਂ ਮਹਾਰਾਜ ਦੇ ਦਰਸ਼ਨ ਕਰਾ ਦਿਓ ਕਲਗੀਧਰ ਪਾਤਸ਼ਾਹ ਦੇ ਦਰਸ਼ਨ ਕਰ ਲਈਏ ਅਸੀਂ ਰਾਜ਼ੀ ਹੋ ਜਾਵਾਂਗੇ
ਉਹ ਜਿਉਂ ਹੀ ਮਹਾਰਾਜ ਪ੍ਰਭੂ ਪੁਰਖ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਦਰਸ਼ਨ ਕਰਦੇ ਨੇ ਸਕਲ ਖਾਲਸਾ ਆਨੰਦ ਭੀਨਸ, ਅਨੰਦ ਹੀ ਆਨੰਦ ਹੋ ਜਾਂਦਾ, ਸਾਰਾ ਖਾਲਸਾ ਬੜਾ ਖੁਸ਼ ਹੁੰਦਾ ਹੈ। ਸਰਬ ਪ੍ਰਸੰਗ ਜੰਗ ਕੋ ਕਹਿਓ, ਸਾਰੀ ਕਥਾ ਗੁਰੂ ਗੋਬਿੰਦ ਸਿੰਘ ਸਾਹਿਬ ਕਲਗੀ ਧਰਤੀ ਨੂੰ ਖਾਲਸੇ ਨੇ ਸੁਣਾਈ ਹੈ। ਜੰਗ ਵਿੱਚ ਕਿਹੜੇ ਕਿਹੜੇ ਮੋਰਚੇ ਦੇ ਕੀ ਕੁਝ ਹੋਇਆ ਸਿੰਘ ਦੱਸਦੇ, ਮਹਾਰਾਜ ਅੱਜ ਫਲਾਣੇ ਸਿੰਘ ਨੇ ਫਲਾਣੇ ਨੂੰ ਮਾਰਿਆ, ਅੱਜ ਸਾਹਿਬ ਸਿੰਘ ਨੇ ਜਮਤੁੱਲੇ ਨੂੰ ਮਾਰਿਆ। ਜਮਤੁੱਲਾ ਗੁਜਰਾਂ ਦਾ ਸਰਦਾਰ ਬਾਹਲਾ ਹੀ ਖਤਰਨਾਕ ਸੀ, ਅਤੇ ਸਾਧ ਸੰਗਤ ਜੀ ਇਹਨੇ ਬੜੇ ਸਿੰਘ ਤੀਰਾਂ ਨਾਲ ਹੀ ਮਾਰ ਦਿੱਤੇ ਸਨ। ਭਾਈ ਸਾਹਿਬ ਸਿੰਘ ਜੀ ਪੰਜਾਂ ਪਿਆਰਿਆਂ 'ਚੋਂ ਗਏ, ਉਹਨਾਂ ਨੇ ਗੋਲੀ ਮਾਰ ਕੇ ਜਮਤੁੱਲੇ ਦਾ ਕੰਮ ਕਰ ਦਿੱਤਾ। ਇਸ ਤਰ੍ਹਾਂ ਇਹ ਸਾਰੀਆਂ ਗੱਲਾਂ, ਜਮਤੁੱਲੇ ਨੂੰ ਕਿਵੇਂ ਮਾਰਿਆ ਹੈ, ਉਹ ਸਿੰਘ ਦੱਸਦੇ ਹਨ ਸਤਿਗੁਰੂ ਜੀ ਨੂੰ। ਜਮਤੁੱਲਾ ਖੇਤਾਂ ਮੈਂ ਰਹਿਓ, ਇਹ ਮਹਾਰਾਜ ਜੀ ਜਮਤੁੱਲਾ ਬੜਾ ਹੰਕਾਰਿਆ ਸੀ, ਵਧਿਆ ਹੁੰਦਾ ਸੀ, ਤੁਹਾਡੀ ਕਿਰਪਾ ਨਾਲ ਖਾਲਸੇ ਨੇ ਇੱਕੋ ਗੋਲੀ ਨਾਲ ਹੀ ਭੋਗ ਪਾ ਦਿੱਤਾ। ਭਾਈ ਸਾਹਿਬ ਸਿੰਘ ਨੇ ਇੱਕੋ ਹੀ ਗੋਲੀ ਮਾਰੀ ਹੈ, ਦੁਬਾਰਾ ਦੂਜੀ ਮਾਰਨੀ ਨਹੀਂ ਪਈ, ਪਾਣੀ ਨਹੀਂ ਮੰਗਿਆ। ਜਮਤੁੱਲਾ ਘੋੜੇ ਤੋਂ ਧੜੰਮ ਕਰਕੇ ਡਿੱਗਾ, ਸੱਚੇ ਪਾਤਸ਼ਾਹ ਤੁਹਾਡੀ ਕਿਰਪਾ ਨਾਲ ਤੁਰਕਾਂ ਦਾ ਰੰਗੜਾਂ ਦਾ ਵੱਡਾ ਜਰਨੈਲ ਮਾਰ ਲਿਆ ਹੈ। ਲੋਧ ਹੇਤ ਓਰੜ ਕਨ ਆਏ, ਮਹਾਰਾਜ ਅੱਜ ਤਾਂ ਪਹਾੜੀਆਂ ਨੇ ਬੜਾ ਜ਼ੋਰ ਲਾਇਆ ਵੀ ਜਮਤੁੱਲੇ ਦੀ ਲਾਸ਼ ਚੁੱਕ ਲਈਏ। ਲਾਸ਼ ਚੁੱਕਣ ਲਈ ਗੁਜਰਾਂ ਨੇ ਰੰਗੜਾਂ ਨੇ ਕੋਈ ਕਸਰ ਨਹੀਂ ਛੱਡੀ। ਲਏ ਨਿਸ਼ਾਨ ਮਾਨ ਸਿੰਘ ਖਰੇ, ਪਰ ਅੱਜ ਤੁਹਾਡਾ ਨਿਸ਼ਾਨ ਜੀ ਮਾਨ ਸਿੰਘ ਖੜਾ ਰਿਹਾ। ਮਾਨ ਸਿੰਘ ਨੇ ਇੱਕ ਪੈਰ ਨਹੀਂ ਪਿੱਛੇ ਹਟਾਇਆ। ਮਾਨ ਸਿੰਘ ਬੜੀ ਬਹਾਦਰੀ ਨਾਲ ਮਹਾਰਾਜ ਲੜਦਾ ਰਿਹਾ ਹੈ। ਰਾਵਰ ਕੋ ਪ੍ਰਤਾਪ ਕਰ ਸਾਰੇ, ਪਰ ਇਹ ਸਤਿਗੁਰੂ ਜੀ ਇਹ ਸਾਰ ਤੁਹਾਡੀ ਕਿਰਪਾ ਹੈ, ਤੁਹਾਡੀ ਬਖਸ਼ਿਸ਼ ਹੈ। ਅਸੀਂ ਤਾਂ ਮਹਾਰਾਜ ਗਰੀਬ ਹਾਂ, ਸਾਡੇ ਤਾਂ ਪਿਓ ਦਾਦੇ ਨੇ ਤਲਵਾਰ ਨਹੀਂ ਫੜੀ। ਨੀਚਨ ਜਾਤਨ ਕੇ ਹਮ ਬਾਰਕ, ਤੋਹੇ ਕਿਰਪਾ ਕਰ ਕੈਸੇ ਨਿਵਾਜੇ। ਅਸੀਂ ਨੀਵੀਆਂ ਜਾਤਾਂ ਦੇ ਜੰਮੇ ਮਹਾਰਾਜ, ਨਾਈ ਝੀਵਰ ਛੀਂਬੇ ਲਬਾਣੇ ਜੱਟ ਬਾਣੀਏ ਤਰਖਾਣ ਲੁਹਾਰ ਕੰਮੀ ਕਮੀਨ ਮਹਾਰਾਜ, ਅਸੀਂ ਤਾਂ ਦਿਹਾੜੀਆਂ ਕਰਨ ਵਾਲੇ ਬੰਦੇ ਆ ਮਹਾਰਾਜ। ਅਸੀਂ ਤਾਂ ਕਾਮ ਹਮਾਰਾ ਦੋਲਣ ਤਕੜੀ, ਨੰਗੀ ਕਰਦ ਕਭੀ ਨਹੀਂ ਪਕੜੀ, ਚਿੜੀ ਉੱਡੇ ਡਰ ਸੇ ਮਰ ਜਾਊਂ, ਮੁਗਲਨ ਸੇ ਕੈਸੇ ਲੜ ਪਾਊਂ। ਪਰ ਆਪ ਦਿਆਲੂ ਹੋ ਮਹਾਰਾਜ, ਆਪ ਜੀ ਨੇ ਖਾਲਸਾ ਵਸਾਜਿਆ ਹੈ, ਬਲ ਬਖਸ਼ਿਆ ਹੈ। ਅਸੀਂ ਮਹਾਰਾਜ ਉਹਨਾਂ ਪਹਾੜੀਆਂ ਨਾਲ ਲੜ ਗਏ ਜਿਹੜੇ ਆਪਣੇ ਆਪ ਨੂੰ ਖਾਨਦਾਨੀ ਬਹਾਦਰ ਯੋਧੇ ਸਮਝਦੇ ਸਨ, ਦੰਦ ਖੱਟੇ ਕਰ ਦਿੱਤੇ ਰੰਗੜਾਂ ਦੇ ਗੁਜਰਾਂ ਦੇ। ਨੇੜੇ ਢੁੱਕੇ ਨਾ ਜੱਬ ਮਾਰੇ, ਮਹਾਰਾਜ ਬੜਾ ਜ਼ੋਰ ਲਾਇਆ ਜਮਤੁੱਲੇ ਦੀ ਲਾਸ਼ ਚੁੱਕਣ ਲਈ ਗੁਜਰਾਂ ਨੇ, ਪਰ ਨੇੜੇ ਨਹੀਂ ਢੁੱਕਣ ਦਿੱਤੇ। ਮਾਨ ਸਿੰਘ ਨੇ ਮਾਰ ਮਾਰ ਗੋਲੀਆਂ ਪੁਥਾੜ ਭੰਨ ਦਿੱਤੇ, ਤੀਰ ਮਾਰ ਮਾਰ ਛਾਤੀਆਂ ਛਾਨਣੀ ਕਰ ਦਿੱਤੀਆਂ ਪਹਾੜੀਆਂ ਦੀਆਂ ਗੁਜਰਾਂ ਦੀਆਂ। ਗਏ ਹਾਰ ਹਟ ਗਏ ਪਛਾਰੇ, ਅਖੀਰ ਸ਼ਾਮ ਨੂੰ ਹਾਰ ਕੇ ਪਿਛਾ ਮੁੜ ਗਏ। ਸਤਿਗੁਰ ਰਾਖੀ ਲਾਜ ਹਮਾਰੇ, ਮਹਾਰਾਜ ਆਪ ਜੀ ਨੇ ਸਾਡੀ ਲਾਜ ਰੱਖ ਲਈ। ਖਾਲਸੇ ਦਾ ਮਹਾਰਾਜ ਬੋਲਬਾਲਾ ਰਿਹਾ ਜੰਗ ਦੇ ਵਿੱਚ, ਅੱਜ ਦੀ ਲੜਾਈ ਦੇ ਵਿੱਚ ਭਾਵੇਂ ਸਿੰਘ ਸ਼ਹੀਦ ਤਾਂ ਬਹੁਤ ਹੋਏ ਨੇ, ਪਰ ਫਿਰ ਵੀ ਜਿੱਤ ਖਾਲਸੇ ਦੀ ਹੋਈ ਹੈ। ਸ਼੍ਰੀ ਕਲਗੀਧਰ ਪਾਤਸ਼ਾਹ ਸਿੰਘਾਂ ਦੇ ਬਚਨ ਸੁਣ ਕੇ ਪ੍ਰਸੰਨ ਹੋਏ ਤੇ ਹੱਸ ਕੇ ਕਹਿਣ ਲੱਗੇ, ਖਾਲਸਾ ਜੀ ਚੰਗਾ ਕੀਤਾ ਹੈ। ਸੰਗਤ ਕੋ ਜਮ ਤੁਲ ਜਮ ਤੁਲਾ, ਇਹ ਜਿਹੜਾ ਜਮ ਤੁਲਾ ਸੀ ਨਾ, ਇਹ ਸੰਗਤ ਵਾਸਤੇ ਜਮ ਸੀਗਾ, ਜਮ ਇਹਦਾ ਨਾਂ ਹੀ ਸੀ ਜਮ ਤੁਲਾ, ਜਮ ਦੇ ਤੁਲ, ਜਮ ਦੇ ਬਰਾਬਰ, ਜਮ ਵਰਗਾ ਹੀ ਸੀ ਇਹ। ਜਦੋਂ ਸੰਗਤ ਆਉਂਦੀ ਸੀ ਨਾ ਅਨੰਦਪੁਰ ਸਾਹਿਬ, ਤੇ ਲੋਕ ਵਿਚਾਰੇ ਗੁਰੂ ਘਰ ਵਾਸਤੇ ਕੋਈ ਰਾਸ਼ਨ ਲੈ ਕੇ ਆਉਂਦਾ ਲੰਗਰ ਲਈ, ਆਟਾ ਦਾਲ, ਕੋਈ ਮਹਾਰਾਜ ਵਾਸਤੇ ਸੋਹਣੇ ਬਸਤਰ ਲੈ ਕੇ ਆਉਂਦਾ, ਕੋਈ ਘੋੜੇ ਲੈ ਕੇ ਆਉਂਦਾ, ਕੋਈ ਮਾਇਆ ਲੈ ਕੇ ਆਉਂਦਾ। ਬੀਬੀਆਂ ਭੈਣਾਂ ਵਿਚਾਰੀਆਂ ਸੰਗਤਾਂ ਸ਼ਬਦ ਪੜ੍ਹਦੀਆਂ ਆਉਂਦੀਆਂ, ਇਹ ਪਾਪੀ ਰਸਤੇ 'ਚ ਲੁੱਟ ਲੈਂਦਾ ਸੀ ਲੋਕਾਂ ਦੇ ਕੋਲੋਂ, ਸੰਗਤ ਕੋਲੋਂ ਘੋੜੇ ਵੀ ਖੋਹ ਲੈਣੇ, ਰਾਸ਼ਨ ਖੋਹ ਲੈਣਾ। ਸੰਗਤ ਨੇ ਆਖਣਾ ਇਹ ਗੁਰੂ ਘਰ ਦਾ, ਕਹਿੰਦਾ ਮੈਂ ਨਹੀਂ ਜਾਣਦਾ ਗੁਰੂ ਘਰ ਨੂੰ, ਇਹ ਲੁੱਟ ਲੈਂਦਾ ਸੀ ਸੰਗਤ ਨੂੰ। ਜਮ ਤੁਲ ਸੀ ਇਹ ਗੁਰੂ ਘਰ ਦੇ ਖਿਲਾਫ, ਜਮ ਤੁਲਾ। ਮਹਾਰਾਜ ਕਹਿੰਦੇ ਸਾਹਿਬ ਸਿੰਘ ਚੰਗਾ ਕੰਮ ਕਰਕੇ ਆਇਆ ਅੱਜ ਤੋਂ,
ਇਹ ਦੋਖੀ ਮਾਰਿਆ ਬੜਾ ਵੱਡਾ ਦੁਸ਼ਟ ਮਾਰਿਆ ਹੈ ਇਹ ਖਾਲਸੇ ਨੂੰ ਬੜਾ ਦੁੱਖ ਦਿੰਦਾ ਸੀ ਸੰਗਤ ਨੂੰ ਬੜੇ ਦੁੱਖ ਦਿੰਦਾ ਸੀ ਇਹ ਗੁਜਰਾਂ ਦਾ ਸਰਦਾਰ ਰੰਗੜਾਂ ਦਾ ਇਹ ਪੰਥ ਦਾ ਬੜਾ ਵੱਡਾ ਵੈਰੀ ਸੀ ਅੱਜ ਤੂੰ ਚਾਰ ਪਾਸੇ ਦੀ ਸੰਗਤ ਸੁਖੀ ਕਰ ਦਿੱਤੀ ਹੈ ਸਿੱਖ ਸਾਰੇ ਆਰਾਮ ਨਾਲ ਆਇਆ ਕਰਨਗੇ ਹੁਣ ਕੋਈ ਜਮਤੁੱਲਾ ਨਹੀਂ ਜੰਮੇਗਾ ਜੇ ਕੋਈ ਜਮਤੁੱਲਾ ਬਣਨ ਦੀ ਕੋਸ਼ਿਸ਼ ਕਰੇਗਾ ਤਾਂ ਸੋਚ ਸਮਝ ਕੇ ਬਣੇਗਾ ਵੀ ਖਾਲਸੇ ਨੇ ਆਹ ਹਾਲ ਕਰਨਾ ਜਿਹੜਾ ਜਮਤੁੱਲੇ ਦਾ ਕੀਤਾ ਹੈ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਨੇ ਖਾਲਸੇ ਦਾ ਬੜਾ ਸਨਮਾਨ ਕੀਤਾ ਸਿੰਘਾਂ ਨੂੰ ਸਰੋਪੇ ਦਿੱਤੇ ਮਹਾਰਾਜ ਨੇ ਸਿੰਘਾਂ ਨੂੰ ਦੇਗਾਂ ਛਕਾਈਆਂ ਛਤਰ ਧਾਰੇ ਛਕਾਏ ਆਸਣ ਲਵਾਏ ਸੁੱਖ ਦੇ ਨਾਲ ਲੰਗਰ ਛਕਾਏ ਹਨ ਘਰ ਘਰ ਖੁਸ਼ੀ ਆਨੰਦ ਨਿਧਾਨਾ ਔਰ ਬੜੇ ਆਨੰਦ ਨਾਲ ਸਿੰਘ ਸੱਚੇ ਪਾਤਸ਼ਾਹ ਕੋਲੋਂ ਦੇਗਾਂ ਛਕ ਕੇ ਆਪਣੀ ਮਲਮ ਪੱਟੀਆਂ ਕਰਾ ਕੇ ਦਵਾ ਬੂਟੀ ਕਰਕੇ ਸੁੱਖ ਨਾਲ ਸੁੱਤੇ ਹਨ ਕੇਤਕ ਘਾਇਲ ਆਏ ਹਜ਼ੂਰ ਜਿਹੜੇ ਸਿੰਘ ਜ਼ਖਮੀ ਆਏ ਸਨ ਮਹਾਰਾਜ ਦੇ ਕੋਲ ਸੱਟਾਂ ਲੱਗੀਆਂ ਗੋਲੀਆਂ ਵੱਜੀਆਂ ਤਲਵਾਰਾਂ ਵੱਜੀਆਂ ਸਨ ਜਿਨ੍ਹਾਂ ਨੂੰ ਕੇਤਕ ਨਿਜ ਡੇਰਨ ਮੈਂ ਸੂਰ ਤੇ ਕਈ ਆਪਣੇ ਡੇਰਿਆਂ ਵਿੱਚ ਸਿੰਘ ਜਾ ਕੇ ਆਰਾਮ ਕਰਦੇ ਨੇ ਸਾਲ ਪੱਤਰ ਸਭ ਕੋ ਦਿਲਵਾਇਓ ਮਹਾਰਾਜ ਨੇ ਸਾਰਿਆਂ ਨੂੰ ਸਾਲ ਪੱਤਰ ਦਵਾਇਆ ਸਾਲ ਪੱਤਰ ਮਹਾਰਾਜ ਦੇ ਕੋਲ ਐਸੀ ਬਲਮ ਸੀ ਐਸੇ ਤਰੀਕੇ ਨਾਲ ਲਾਉਂਦੇ ਸੀ ਉੱਤੇ ਪੱਟੇ ਉਹ ਪੱਤਰ ਬੰਨ ਦਿੰਦੇ ਸੀ ਅਤੇ ਬਸ ਸਵੇਰ ਤੱਕ ਜ਼ਖਮ ਬੰਦ ਹੋ ਜਾਂਦਾ ਸੀ ਲਹੂ ਬੰਦ ਹੋ ਜਾਂਦਾ ਸੀ ਅਤੇ ਉਹ ਐਂਟੀਬਾਇਓਟਿਕ ਵੀ ਹੁੰਦਾ ਸੀ ਉਹਦੇ ਵਿੱਚ ਕੋਈ ਬੰਦ ਕੀੜੇ ਨਹੀਂ ਸੀ ਪੈਂਦੇ ਬੈਕਟੀਰੀਆ ਨਹੀਂ ਸੀ ਹੁੰਦਾ ਅਤੇ ਸਿੰਘ ਰਾਜੀ ਬਾਜੀ ਹੋ ਕੇ ਸਵੇਰੇ ਫਿਰ ਘੋੜੇ ਚੜਿਆ ਹੁੰਦਾ ਸੀ ਏਦਾਂ ਮਹਾਰਾਜ ਸਾਰੇ ਜ਼ਖਮੀਆਂ ਨੂੰ ਸਾਲ ਪੱਤਰ ਦਵਾਏ ਹਨ ਘਾਵ ਬਿਖਾਦ ਤੁਰਤ ਬਿਨ ਸਾਇਓ ਔਰ ਜਿੰਨੇ ਜ਼ਖਮ ਸੀ ਸਾਰੇ ਠੀਕ ਹੋ ਗਏ ਖਾਲਸਾ ਜੀ ਹੋਰ ਹੋਤ ਲੋ ਬਨੈ ਸੁਚੇਤ ਤੇ ਸਵੇਰ ਤੱਕ ਸਾਰੇ ਫਿਰ ਸੁਚੇਤ ਹੋ ਜਾਂਦੇ ਸਾਵਧਾਨ ਹੋ ਜਾਂਦੇ ਹਥਿਆਰਨ ਕਹਿ ਆਹਵਹੇਤ ਔਰ ਤਲਵਾਰਾਂ ਬਰਛੇ ਬੰਦੂਕਾਂ ਫੜ ਕੇ ਫਿਰ ਘੋੜੇ ਚੜ ਕੇ ਜੰਗ ਨੂੰ ਤਿਆਰ ਰਾਤ ਵੱਡੀ ਸੱਟ ਲੱਗੀ ਹੁੰਦੀ ਹੈ ਅਤੇ ਉੱਠਣ ਦਾ ਕਈ ਮਹੀਨਿਆਂ ਤੱਕ ਨਹੀਂ ਕੋਈ ਚਾਰਾ ਹੁੰਦਾ ਇਹੋ ਜਿਹੀ ਸੱਟ ਲੱਗੀ ਹੁੰਦੀ ਹੈ ਪਰ ਕਲਗੀਧਰ ਪਾਤਸ਼ਾਹ ਇਹੋ ਜਿਹੀ ਕਿਰਪਾ ਕਰਦੇ ਕਿ ਰਾਤੋ ਰਾਤ ਸਿੰਘ ਠੀਕ ਕਰ ਦਿੰਦੇ ਅਤੇ ਸਵੇਰੇ ਸਿੰਘ ਫਿਰ ਘੋੜੇ ਚੜਿਆ ਹੁੰਦਾ ਉਹ ਫਿਰ ਲਲਕਾਰੇ ਮਾਰ ਰਿਹਾ ਹੁੰਦਾ ਜਿਹੜੇ ਕੱਲ੍ਹ ਉਹਨੂੰ ਜ਼ਖਮੀ ਕਰਕੇ ਗਏ ਸੀ ਉਹ ਵੇਖਦੇ ਕੱਲ੍ਹ ਤਾਂ ਅਸੀਂ ਇਹਨੂੰ ਮਾਰਿਆ ਸੀ ਇਹ ਫਿਰ ਜਿਉਂਦਾ ਆ ਗਿਆ ਇਸ ਤਰ੍ਹਾਂ ਮਹਾਰਾਜ ਦਸਵੇਂ ਪਾਤਸ਼ਾਹ ਦੀ ਕਰਾਮਾਤ ਵਰਤਦੀ ਹੈ ਮਹਾਰਾਜ ਸਾਹਿਬ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਾਹਮਣੇ ਬਹੁਤ ਸਾਰੀਆਂ ਮਿਸਾਲਾਂ ਜਗਦੀਆਂ ਰਾਤ ਦਾ ਟਾਈਮ ਹੈ ਨਾ ਮਹਾਰਾਜ ਬੈਠਦੇ ਸੋਹਣੇ ਮਹਿਲ ਦੇ ਵਿੱਚ ਉੱਥੇ ਰੋਸ਼ਨੀ ਕਰਨ ਦੇ ਲਈ ਬਤਾਬੀਆਂ ਝਾੜ ਫਨੂਸ ਜਿਵੇਂ ਅੱਜ ਕੱਲ੍ਹ ਲੈਂਪ ਹੁੰਦੇ ਹੈ ਨਾ ਪਹਿਲਾਂ ਸਾਧ ਸਿੰਘ ਜੀ ਮਤਾਬੀਆਂ ਦੇ ਝਾੜ ਬਾਲਦੇ ਸੀ ਉਹਦੀ ਰੋਸ਼ਨੀ ਬੜੀ ਸੋਹਣੀ ਹੁੰਦੀ ਸੀ ਮਹਾਰਾਜ ਦਾ ਦਰਬਾਰ ਰਾਤ ਨੂੰ ਵੀ ਜਗਮਗ ਜਗਮਗ ਕਰਦਾ ਹੈ ਗੁਰਸਿੱਖ ਗੁਰਦਰਸ਼ਨ ਅਨੁਰਾਗੀ ਕਲਗੀਧਰ ਪਾਤਸ਼ਾਹ ਬੜੇ ਸੋਹਣੇ ਪਲੰਘ ਦੇ ਬੈਠੇ ਹੁੰਦੇ ਜਿਹਦੇ ਸੋਨੇ ਦੇ ਪਾਵੇ ਹਨ ਤੇ ਸਿੰਘ ਆ ਕੇ ਮਹਾਰਾਜ ਦੇ ਦਰਸ਼ਨ ਕਰਦੇ ਨੇ ਵਰਤੀ ਦੇਗ ਤਿਹਾਵਲ ਹੋਏ ਬੜਾ ਪ੍ਰਸ਼ਾਦ ਦੀਆਂ ਦੇਗਾਂ ਵਰਤੀਆਂ ਗਰਮਾ ਗਰਮ ਦੇਗਾਂ ਤਿਆਰ ਕਰਕੇ ਸਿੰਘਾਂ ਨੂੰ ਛਕਾਈਆਂ ਮਨ ਭਾਵਤ ਅੱਜ ਕੱਲ੍ਹ ਸਭ ਕੋਈ ਮਨ ਭਾਉਂਦੀ ਦੇਗ ਅੱਜ ਕੱਲ੍ਹ ਦਾ ਕੜਾਹ ਪ੍ਰਸ਼ਾਦ ਕੋਈ ਛਕਦਾ ਹੀ ਨਹੀਂ ਪੁਰਾਣੇ ਬਜ਼ੁਰਗ ਪਰਾਤ ਪਰਾਤ ਇਕੱਲੇ ਇਕੱਲੇ ਖਾ ਜਾਂਦੇ ਸੀ ਕੜਾਹ ਪ੍ਰਸ਼ਾਦ ਵੀ ਇੱਕ ਦਵਾਈ ਹੈ ਜਿਹਨੂੰ ਹਜ਼ਮ ਹੋ ਜਾਵੇ ਜਿਹਨੂੰ ਪਚ ਜਾਵੇ ਉਹਦੇ ਸਾਰੇ ਰੋਗ ਕੱਟ ਦਿੰਦੀ ਹੈ ਮਹਾਰਾਜ ਸਿੰਘਾਂ ਨੂੰ ਖੁੱਲ੍ਹੇ ਦੇਗਾਂ ਦੇ ਗੱਫੇ ਛਕਾਉਂਦੇ ਹਨ ਆਪ ਨੰਦਤ ਗੁਰ ਨੰਦਨ ਖਾਇਓ ਮਹਾਰਾਜ ਦਾ ਸਾਹਿਬਜ਼ਾਦਾ ਵੱਡਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਅੱਜ ਪਹਿਲੀ ਵਾਰੀ ਜੰਗ ਨੂੰ ਗਿਆ ਸੀ ਭਾਈ ਉਹਦੇ ਸਿੰਘ ਜਰਨੈਲ ਉਹਦੇ ਨਾਲ ਗਏ ਸਨ ਸਾਹਿਬਜ਼ਾਦੇ ਅਜੀਤ ਸਿੰਘ ਨੇ ਬੜਾ ਜੰਗ ਕੀਤਾ ਅੱਜ ਪਹਿਲੀ ਵਾਰੀ ਤਜਰਬਾ ਕੀਤਾ ਜੰਗ ਦਾ ਅਤੇ ਮਹਾਰਾਜ ਦਸਵੇਂ ਪਾਤਸ਼ਾਹ ਖੁਸ਼ ਹੋਏ ਵੀ ਮੇਰਾ ਪੁੱਤਰ ਆ ਯੁੱਧ ਕਰਕੇ ਆਇਆ ਹੈ ਖੁੱਲ੍ਹੀ ਦੇ ਕੜਾਹ ਪ੍ਰਸ਼ਾਦ ਦੀ ਸਾਹਿਬਜ਼ਾਦੇ ਨੂੰ ਵੀ ਛਕਾਈ ਹੈ ਰਣ ਤੇ ਸ਼ਸਤਰਨ ਸਹਿਤ ਸੁਹਾਇਓ ਸਾਹਿਬਜ਼ਾਦਾ ਸਜਿਆ ਤਜਿਆ 6.5 ਫੁੱਟ ਦਾ ਕੱਦ ਸੀਗਾ ਅਤੇ ਸਾਧ ਸੰਗਤ ਜੀ ਹਰ ਅੰਗ ਮਾਨੋ ਕਾਮਦੇਵ ਨੇ ਘੜਿਆ ਹੋਵੇ ਇੰਨਾ ਸੁੰਦਰ ਸਰੂਪ ਸੀ ਸਾਹਿਬਜ਼ਾਦਾ ਵੀ ਸਵਰਗ ਦੀਆਂ ਪਛਰਾਂ ਵੀ ਦੇਖ ਕੇ ਮੋਹਿਤ ਹੋ ਜਾਂਦੀਆਂ ਮਹਾਰਾਜ ਕਲਗੀਧਰ ਪਾਤਸ਼ਾਹ ਦੇ ਸਾਹਿਬਜ਼ਾਦੇ ਦੇ ਦਰਸ਼ਨ ਕਰਕੇ ਸਭ ਸ੍ਰਿਸ਼ਟੀ ਦੀ ਨਜ਼ਰਾਂ ਨੀਵੀਆਂ ਹੋ ਜਾਂਦੀਆਂ ਐਸਾ ਜਲਾਲ ਸੀਗਾ
ਸ਼ਸਤਰਾਂ ਨਾਲ ਸਜਿਆ ਹੋਇਆ ਪਿਤਾ ਜੀ ਦੇ ਕੋਲ ਆਇਆ ਹੈ। ਉਦੇ ਸਿੰਘ ਤਪਤ ਸਹਿ ਪ੍ਰਸ਼ੰਸ਼ਾ ਨਾਲ ਜਰਨੈਲ ਉਦੇ ਸਿੰਘ ਜੀ ਦੇ ਸਾਰੀ ਫੌਜ ਦੇ ਕਮਾਂਡਰ ਸਨ ਨਾ, ਖਾਲਸੇ ਦੀ ਜਿੰਨੀ ਫੌਜ ਹੈ ਉਹਦੇ ਵੱਡੇ ਜਰਨਲ ਭਾਈ ਉਦੇ ਸਿੰਘ ਸਨ, ਚੀਫ ਸਨ ਫੌਜ ਦੇ। ਉਦੇ ਸਿੰਘ ਨੂੰ ਮਹਾਰਾਜ ਬੜੀਆਂ ਬਖਸ਼ਾਂ ਦਿੱਤੀਆਂ। ਕਹਿੰਦੇ ਉਦੇ ਸਿੰਘ ਚਾਰ ਵਾਰੀ ਤੂੰ ਅਜੇ ਹੋਰ ਖਾਲਸੇ ਦਾ ਬਾਦਸ਼ਾਹ ਬਣਨਾ, ਚਾਰ ਜਨਮ ਤੂੰ ਲੈਣੇ ਅਜੇ ਹੋਰ। ਸੌ ਸਾਖੀ 'ਚ ਵੀ ਬਚਨ ਆਉਂਦਾ ਬਾਬੇ ਸੰਤਾ ਸਿੰਘ ਜੀ 96 ਕਰੋੜੀ। ਜਦੋਂ ਸ਼ਾਮ ਨੂੰ ਇਸ ਵੇਲੇ ਅਸੀਂ ਛੋਟੇ ਛੋਟੇ ਭਜੰਗੀ ਹੁੰਦੇ ਸੀ, 9-9 ਸਾਲ ਦੇ, 8-8 ਸਾਲ ਦੇ, ਅਤੇ ਬਾਬਿਆਂ ਨੇ ਸ਼ਾਮ ਨੂੰ ਨਾ ਬਾਬੇ ਸੰਤਾ ਸਿੰਘ ਹੋਰਾਂ ਨੇ ਛੱਦਰ ਧਾਰੇ ਵਰਤਾਣੇ ਅਤੇ ਅੱਗਾਂ ਛਕਣੀਆਂ, ਇੱਦਾਂ ਹੀ ਸਿੰਘਾਂ ਨੇ ਸੱਜ ਜਾਣਾ ਪਰੰਗ ਦੇ ਆਲੇ ਦੁਆਲੇ। ਸਾਡੇ ਪਿਤਾ ਜੀ ਅਤੇ ਹੋਰ ਪੁਰਾਣੇ ਸਿੰਘ ਬੈਠੇ ਹੋਣਾ ਇੱਥੇ ਵੀ, ਸ਼ਹੀਦਾਂ ਵਾਲੇ ਸਥਾਨ 'ਤੇ ਵੀ ਮੈਂ ਸੀਨ ਵੇਖਿਆ ਹੋਇਆ। ਇੱਥੇ ਪ੍ਰਕਾਸ਼ ਹੁੰਦਾ ਸੀ ਉਦੋਂ ਮਹਾਰਾਜ ਦਾ, ਉਹ ਦਰਬਾਰ ਬਣਦਾ ਹੁੰਦਾ ਸੀ। ਇਹ ਗੱਲ 1980-82 ਦੀ ਹੈ। ਅਤੇ ਪਾਤਸ਼ਾਹ ਨੇ ਬਾਬੇ ਸੰਤਾ ਸਿੰਘ ਰਾਣੇ ਕਥਾ ਕਰਨੀ, ਸੌ ਸਾਖੀ ਨੇ ਜੋ ਬਚਨ ਸੁਣਾਉਣੇ, ਉਦੇ ਸਿੰਘ ਕੀ ਕਰਨੀ ਭਾਲ, ਉਦੇ ਸਿੰਘ ਕੋ ਰੱਖਣਾ ਨਾਲ। ਕਹਿੰਦੇ ਜਦੋਂ ਖਾਲਸਾ ਜੀ 96 ਕਰੋੜ ਫੌਜ ਆਉਣੀ, ਜਰਨੈਲ ਉਦੇ ਸਿੰਘ ਨੇ ਆਉਣਾ, ਉਦੋਂ ਉਦੇ ਸਿੰਘ ਨੇ ਸਾਰੇ ਮੋਰਚੇ ਫਤਿਹ ਕਰਨੇ ਹੈ। ਉਹ ਜਰਨੈਲ ਉਦੇ ਸਿੰਘ ਮਹਾਰਾਜ 10ਵੇਂ ਪਾਤਸ਼ਾਹ ਜੀ ਦੀ ਫੌਜ ਦੇ ਜਰਨੈਲ ਸ਼ਹੀਦ ਭਾਈ ਮਨੀ ਸਿੰਘ ਦੇ ਪੁੱਤਰ ਸਨ ਔਰ ਭਾਈ ਬਚਿੱਤਰ ਸਿੰਘ ਦੇ ਭਰਾ ਸਨ। ਇਹ 10 ਭਰਾ ਸਨ, ਚਿੱਤਰ ਸਿੰਘ, ਬਚਿੱਤਰ ਸਿੰਘ, ਉਦੇ ਸਿੰਘ, ਅਜਬ ਸਿੰਘ, ਜੈਬ ਸਿੰਘ, ਅਨਕ ਸਿੰਘ, ਦੇਸਾ ਸਿੰਘ ਆਦਿਕ। ਇਹ ਸਾਰੇ ਹੀ ਸੂਰਮੇ ਸਨ, ਯੋਧੇ ਸਨ। 5 ਭਰਾ ਦਾ ਇੱਕੋ ਦਿਨ ਹੀ ਸ਼ਹੀਦ ਹੋ ਗਏ। ਪਹਿਲਾਂ ਸਭ ਤੋਂ ਉਦੇ ਸਿੰਘ ਸ਼ਾਹੀ ਟਿੱਬੀ 'ਤੇ ਹੋਇਆ, ਅੱਗੇ ਬਾਬਾ ਬਚਿੱਤਰ ਸਿੰਘ ਸ਼ਹੀਦ ਹੋ ਗਿਆ ਰੋਪੜ ਆ ਕੇ, ਅੱਗੇ ਅਜਬ ਸਿੰਘ, ਜੈਬ ਸਿੰਘ ਅਤੇ ਅਨਕ ਸਿੰਘ ਚਮਕੌਰ ਦੀ ਗੜੀ 'ਚ ਸ਼ਹੀਦ ਹੋ ਗਏ। ਸੋ ਇਹ ਜਰਨੈਲ ਉਦੇ ਸਿੰਘ ਮਹਾਰਾਜ ਦਾ ਵੱਡਾ ਜਰਨੈਲ, ਇਹਨੇ ਹੀ ਸਿਫਾਰਸ਼ ਕੀਤੀ ਸੀ ਮਹਾਰਾਜ ਨੂੰ ਸਵੇਰੇ। ਕੀ ਸਿਫਾਰਸ਼ ਕੀਤੀ ਸੀ? ਸਾਹਿਬਜ਼ਾਦਾ ਚਾਹੁੰਦਾ ਸੀ ਜੰਗ ਜਾਣ ਨੂੰ, ਵੀ ਮੈਂ ਜੰਗ ਜਾਵਾਂ। ਪਿਤਾ ਜੀ ਤੋਂ ਡਰਦਾ ਸੀ ਵੀ ਆਗਿਆ ਨਹੀਂ ਦੇਣਗੇ। ਅਤੇ ਸਾਹਿਬਜੀਤ ਸਿੰਘ ਨੇ ਭਾਈ ਉਦੇ ਸਿੰਘ ਨੂੰ ਕਿਹਾ ਵੀ ਮਹਾਰਾਜ ਨੂੰ ਕਹੋ ਮੈਨੂੰ ਆਗਿਆ ਦੇਣ। ਆਪ ਸ਼ਰਮ ਕਰਦੇ ਸੀ ਆਗਿਆ ਮੰਗਣ ਤੋਂ। ਅਤੇ ਸਾਹਿਬ ਅਜੀਤ ਸਿੰਘ ਨੂੰ ਨਾਲ ਲੈ ਕੇ ਭਾਈ ਉਦੇ ਸਿੰਘ ਮਹਾਰਾਜ ਕੋਲ ਆਏ। ਕਹਿਣ ਲੱਗੇ, ਸਤਿਗੁਰੂ ਜੀ, ਸਾਹਿਬਜ਼ਾਦਾ ਸੰਗਦਾ ਹੈ, ਆਪ ਜੀ ਤੋਂ ਪੁੱਛਣਾ ਚਾਹੁੰਦਾ, ਪਰ ਸੰਗਦਾ ਮਹਾਰਾਜ ਪੁੱਛਦਾ ਨਹੀਂ, ਇਹ ਜੰਗ ਨੂੰ ਜਾਣਾ ਚਾਹੁੰਦੇ ਨੇ। ਸਾਹਿਬਜੀਤ ਸਿੰਘ ਜੀ, ਮਹਾਰਾਜ ਕਹਿੰਦੇ ਜਾਓ, ਛੱਤਰੀ ਕੋ ਪੂਤ ਹੋ ਬਾਹਮਣ ਕੋ ਨਾ, ਆਪਾਂ ਛੱਤਰੀ ਹਾਂ, ਆਪਣਾ ਧਰਮ ਹੈ। ਅਤੇ ਸਾਹਿਬਜੀਤ ਸਿੰਘ ਨੂੰ ਆਗਿਆ ਦਿੱਤੀ। ਸਾਰਾ ਦਿਨ ਸਾਹਿਬਜੀਤ ਸਿੰਘ ਜੰਗ ਕਰਕੇ ਸ਼ਾਮ ਨੂੰ ਵਾਪਸ ਆਏ ਨੇ। ਹੁਣ ਉਦੇ ਸਿੰਘ ਜੀ ਭਾਈ ਮਹਾਰਾਜ 10ਵੇਂ ਪਾਤਸ਼ਾਹ ਦੇ ਸਾਹਮਣੇ ਜਰਨੈਲ ਉਦੇ ਸਿੰਘ ਸਾਹਿਬਜ਼ਾਦੇ ਦੇ ਜੰਗ ਦੀ ਉਸਤਤ ਕਰ ਰਹੇ ਨੇ। ਰਣ ਮੈਂ ਗਾਟੇ ਸਤਰਣ ਧਵੰਸੈ। ਇਹ ਮਹਾਰਾਜ ਜੀ, ਅੱਜ ਤੇ ਸਾਹਿਬ ਜੀ ਨੇ ਬੜਾ ਕਮਾਲ ਕੀਤਾ। ਅੱਜ ਤਾਂ ਸਾਹਿਬਜ਼ਾਦਾ ਜੀ ਨੇ ਬੜੇ ਤੁਰਕ ਮਾਰੇ ਨੇ, ਜੰਗ ਦੇ ਮੈਦਾਨ ਵਿੱਚ ਵੈਰੀ ਧਵੰਸ ਕਰ ਦਿੱਤੇ ਨੇ। ਸਿੰਘ ਸਤੇਰਾ ਮੋਰਚੇ ਮਹੀਆ। ਜੰਗ ਦੇ ਵਿੱਚ ਮਹਾਰਾਜ ਸਿੰਘ ਮੋਰਚਿਆਂ ਵਿੱਚ ਡਟੇ ਰਹੇ ਨੇ। ਇਹ ਪਾਤਸ਼ਾਹ ਜੀ, ਸਿੰਘਾਂ ਨੇ ਆਪ ਦਾ ਹੁਕਮ ਮੰਨਿਆ, ਕਿਉਂਕਿ ਮਹਾਰਾਜ ਕਹਿੰਦੇ ਸੀ ਜਾਓ ਜੰਗ ਨੂੰ ਬੇਸ਼ੱਕ, ਪਰ ਆਪਣੇ ਮੋਰਚੇ ਤੋਂ ਅੱਗੇ ਨਹੀਂ ਵਧਣਾ, ਜੋਸ਼ ਵਿੱਚ ਆ ਕੇ ਹੋਸ਼ ਨਹੀਂ ਭੁਲਾਉਣੀ, ਆਪਣੇ ਮੋਰਚੇ 'ਚ ਰਹਿ ਕੇ ਦੁਸ਼ਮਣ 'ਤੇ ਗੋਲੀ ਚਲਾਉਣੀ, ਤੀਰ ਚਲਾਉਣਾ, ਢੰਗ ਨਾਲ ਲੜਨਾ। ਸੋ ਸਿੰਘ ਮੋਰਚਿਆਂ ਵਿੱਚ ਰਹੇ ਹਨ। ਮਹਾਰਾਜ ਆਪ ਜੀ ਦੀ ਕਿਰਪਾ ਨਾਲ ਲਾਂਗਰੀ ਸਿੰਘਾਂ ਨੇ ਲੰਗਰ ਉੱਥੇ ਮੋਰਚਿਆਂ 'ਚ ਹੀ ਪਹੁੰਚਾ ਤਾ। ਸਿੰਘਾਂ ਨੂੰ ਲੰਗਰ ਛਕਣ ਲਈ ਵਾਪਸ ਨਹੀਂ ਆਉਣਾ ਪਿਆ, ਕਿਉਂਕਿ ਉੱਥੇ ਲੜਾਈ ਹੋ ਰਹੀ ਹੈ, ਜੇ ਉਹ ਲੰਗਰ ਛਕਣ ਪਿਛਾਂ ਆਉਣਗੇ ਦੁਸ਼ਮਣ ਧੱਕਾ ਦੇਵੇਗਾ। ਸੋ ਮੋਰਚੇ ਜਿੰਨੇ ਵੀ ਸੀ, ਅਗੰਮਗੜ੍ਹ ਦਾ ਮੋਰਚਾ, ਲਾਹੌਰਗੜ੍ਹ ਦਾ ਮੋਰਚਾ, ਫਤਿਹਗੜ੍ਹ ਵਾਲਾ ਮੋਰਚਾ, ਲੋਹਗੜ੍ਹ ਵਾਲਾ ਮੋਰਚਾ, ਤਾਰਾਗੜ੍ਹ ਵਾਲਾ ਮੋਰਚਾ, ਆਨੰਦਗੜ੍ਹ ਵਾਲਾ ਮੋਰਚਾ, ਹੋਰ ਛੋਟੇ ਛੋਟੇ ਮੋਰਚੇ ਸਿੰਘਾਂ ਦੇ, ਆ ਜਿੱਥੇ ਅਜੂਬਾ ਬਣਿਆ ਨਾ ਹੁਣ ਪੰਜਾਬ ਸਰਕਾਰ ਨੇ ਬਣਾਇਆ, ਇੱਥੇ ਅਸੀਂ ਛੋਟੇ ਹੁੰਦੇ ਵੇਖਦੇ ਰਹੇ ਹਾਂ ਪਿਤਾ ਜੀ ਦੇ ਨਾਲ ਜਾ ਕੇ ਮਹੱਲਿਆਂ 'ਤੇ। ਜਦੋਂ ਖੇਡੇ ਮਹੱਲੇ ਜਾਣਾ ਸਵੇਰੇ ਅੰਮ੍ਰਿਤ ਵੇਲੇ, ਅਤੇ ਉੱਥੇ ਪੁਰਾਣੀਆਂ ਨਾ ਸਿੰਘਾਂ ਪੁਰਾਣਿਆਂ ਨੇ ਮਹਾਰਾਜ ਦੇ ਟਾਈਮ 'ਤੇ ਪੱਥਰ ਜੋੜ ਜੋੜ ਕੇ ਮੋਰਚੇ ਬਣਾਏ ਸੀ, 5-5, 10-10 ਸਿੰਘਾਂ ਦੇ ਬਹਿਣ ਦੇ ਨਾ, ਇੱਧਰ ਮੋਰਚੇ ਸੀ ਪਹਾੜੀਆਂ ਵਿੱਚ, ਜਿਹੜੀ ਉੱਚੀ ਥਾਂ ਵੇਖਦੇ ਸੀ ਉੱਥੇ ਹੀ ਪੱਥਰ ਜੋੜ ਲੈਂਦੇ ਸੀ, ਉੱਥੇ ਹੀ ਬੰਦੂਕਾਂ ਫਿੱਟ ਕਰ ਲੈਂਦੇ ਸੀ। ਕਿਲੇ ਦਾ ਮਹਾਰਾਜ ਦੇ 5 ਨੇ ਵੈਸੇ ਮੁੱਖ, ਪਰ ਜੇ ਉੱਦਾਂ ਦੇਖੀਏ ਤਾਂ ਬਹੁਤ ਕਿਲੇ ਨੇ।
ਕਿਲ੍ਹਾ ਹੋਲਗੜ੍ਹ, ਕਿਲ੍ਹਾ ਤਾਰਾਗੜ੍ਹ, ਕਿਲ੍ਹਾ ਲੋਹਗੜ੍ਹ, ਕਿਲ੍ਹਾ ਫਤਿਹਗੜ੍ਹ, ਕਿਲ੍ਹਾ ਆਨੰਦਗੜ੍ਹ, ਇਹ ਆਪਾਂ ਜ਼ਿਆਦਾ ਸੁਣੇ। ਪਰ ਕਿਲ੍ਹਾ ਗੰਮਗੜ੍ਹ ਵੀ ਮਾਤਾ ਜੀਤੋ ਜੀ ਦਾ ਜਿੱਥੇ ਸੰਸਕਾਰ ਹੋਇਆ ਉਹ ਵੀ ਕਿਲ੍ਹਾ, ਉੱਥੇ ਵੀ ਸਿੰਘਾਂ ਦਾ ਮੋਰਚਾ ਹੁੰਦਾ ਸੀ। ਇੱਧਰ ਕੇਸਗੜ੍ਹ ਸਾਹਿਬ, ਹੋਲਗੜ੍ਹ ਸਾਹਿਬ, ਲੋਹਗੜ੍ਹ ਸਾਹਿਬ, ਇਹ ਸਾਰੇ ਕਿਲ੍ਹੇ ਹੀ ਹੈ। ਜਿੱਥੇ ਗੜ੍ਹ ਨਾਮ ਕਿਲ੍ਹੇ ਦਾ, ਇਹ ਨਹੀਂ ਵੀ ਕਿਲ੍ਹੇ ਉਹ ਇੱਟਾਂ ਦੇ ਬਣਾਏ ਹੋਏ ਸੀ ਸਾਧ ਸੰਗਤ ਜੀ, ਇਹ ਕਿਲ੍ਹੇ ਬਖਸ਼ਿਸ਼ ਦੇ ਬਣਾਏ ਹੋਏ ਸੀ। ਆਖੋ ਸਤਨਾਮ, ਇਹ ਕਿਰਪਾ ਦੇ ਕਿਲ੍ਹੇ ਬਣੇ ਹੋਏ ਸੀ। ਨਹੀਂ ਤਾਂ ਉਹ ਔਰੰਗਜ਼ੇਬ ਦੀਆਂ ਫੌਜਾਂ ਕੋਈ ਛੱਡਦੀਆਂ, ਉਹ ਤਾਂ ਵੱਡੇ ਵੱਡੇ ਕਿਲ੍ਹੇ ਤੋੜ ਦਿੰਦੀਆਂ। ਇਹ ਤਾਂ ਇੱਟਾਂ ਦੇ, ਪੱਥਰਾਂ ਦੇ, ਰੋੜਿਆਂ ਦੇ ਕਿਲ੍ਹੇ ਬਣਾਏ ਹੋਏ ਸਿੰਘਾਂ ਦੇ, ਪਰ ਤੋੜ ਨਹੀਂ ਸਕਿਆ ਔਰੰਗਜ਼ੇਬ, ਪਹਾੜੀ ਵੀ ਨਹੀਂ ਤੋੜ ਸਕੇ। ਇਹ ਸ਼ਹੀਦੀ ਪਹਿਰੇ ਵਿੱਚ ਸਿੰਘ ਇੱਥੇ ਲੜਦੇ ਹਨ। ਸਤਨਾਮ ਜਪ ਰਿਪ ਦੇਸ਼ ਲਹੀਆ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਖਾਲਸਾ ਜੀ ਆਪਣੇ ਮੋਰਚੇ ਨਹੀਂ ਛੱਡ ਕੇ ਜਾਣਾ, ਅੱਗੇ ਨਹੀਂ ਵਧਣਾ, ਬਹੁਤਾ ਜੋਸ਼ ਦੇ ਵਿੱਚ ਆ ਕੇ ਹੋਸ਼ ਨਹੀਂ ਭੁਲਾਉਣੀ। ਜੰਗ ਤਰੀਕੇ ਨਾਲ ਹੁੰਦਾ, ਢੰਗ ਨਾਲ ਹੁੰਦਾ। ਆਪਣੇ ਮੋਰਚੇ 'ਚ ਰਹਿਣਾ, ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਰਹਿਣਾ, ਬਾਣੀ ਪੜ੍ਹਦੇ ਰਹਿਣਾ, ਜੰਗ ਵਾਲੀ, ਵੀਰ ਰਸ ਵਾਲੀ, ਜਿਹੜੇ ਮਹਾਰਾਜ ਨੇ ਦਸਮ ਗੁਰੂ ਗ੍ਰੰਥ ਸਾਹਿਬ ਵਿੱਚ, ਸਰਬਲੋਕ ਗੁਰੂ ਗ੍ਰੰਥ ਸਾਹਿਬ ਵਿੱਚ ਪਰਮੇਸ਼ੁਰ ਦੇ ਨਾਂ ਲਏ ਨੇ ਨਾ, ਉਹ ਜੰਗ ਵਾਲੇ ਨੇ। ਜਿਵੇਂ ਖੜਗ ਕੇਤ, ਖੜਗ ਕੇਤ ਮੈਂ ਸ਼ਰਨ ਤਿਹਾਰੀ, ਆਪ ਹੱਥ ਲਿਓ, ਅਸ ਧੁਜ, ਅਸ ਪਾਨ, ਅਸ ਕੇਤ, ਇੱਦਾਂ ਦੇ ਜਿਹੜੇ ਪਰਮੇਸ਼ੁਰ ਦੇ ਨਾਮ ਨੇ, ਚੰਡੀ ਦੇ ਨਾਂ ਨੇ, ਉਹ ਸਿੰਘ ਜਪਦੇ ਰਹਿੰਦੇ ਸਨ। ਬ੍ਰਹਮ ਕਵਚ ਦਾ ਪਾਠ ਕਰਦੇ ਰਹਿੰਦੇ, ਚੰਡੀ ਦਾ ਸਤੋਤਰ ਪੜ੍ਹਦੇ ਰਹਿੰਦੇ, ਨਮੋ ਸ੍ਰੀ ਭਗਵਤੀ ਵਡਹਿਲੀ ਸਰੋਹੀ, ਕਰੇ ਏਕ ਤੇ ਦੁਆ ਸੁਭੱਠ ਹਾਥ ਸੋਈ, ਨਮਸਕਾਰ ਹੈ ਸਰੋਹੀ ਨੂੰ ਜਿਹੜੀ ਇੱਕ ਤੋਂ ਦੋ ਕਰ ਦਿੰਦੀ ਹੈ ਅਤੇ ਸੂਰਮਿਆਂ ਦੇ ਹੱਥ ਸੋਭਦੀ ਹੈ। ਉਹ ਅਕਾਲ ਪੁਰਖ ਦੀ ਸ਼ਕਤੀ ਹੈ। ਇਹ ਪਰਮਾਤਮਾ ਨੇ, ਵਾਹਿਗੁਰੂ ਨੇ ਧਰਤੀ ਦਾ ਭਾਰ ਦੂਰ ਕਰਨ ਲਈ ਸ਼ਸਤਰਾਂ ਦਾ ਰੂਪ ਧਾਰਨ ਕੀਤਾ ਹੈ। ਆਖੋ ਸਤਨਾਮ, ਆਹ ਜਿੰਨੀ ਦੁਨੀਆ ਉਹਦਾ ਹੀ ਰੂਪ ਹੈ। ਜੋ ਦਿਸ਼ਾ ਸੋ ਤੇਰਾ ਰੂਪ। ਜੇ ਹੁਣ ਧਰਤੀ ਦੇ ਪਾਪ ਵੱਧ ਗਿਆ, ਉਹਨੂੰ ਦੂਰ ਕਰਨ ਲਈ ਪਰਮਾਤਮਾ ਨੂੰ ਕੋਈ ਰੂਪ ਤਾਂ ਧਾਰਨ ਕਰਨਾ ਹੀ ਪੈਣਾ। ਉਹ ਇਹ ਹੈ, ਇਹ ਭਗਵਤੀ ਹੈ। ਆਦਿ ਭਵਾਨੀ ਈਸ਼ਰੀ ਮਾਇਆ ਜਾਂ ਕੋ ਨਾਮ, ਇਸ ਬਿਨ ਸਰੇ ਨਾ ਇੱਕ ਸਿੰਨ ਪੂਰਨ ਹੋਤ ਨਾ ਕਾਮ। ਇਹ ਸ਼ਕਤੀ ਹੈ ਵਾਹਿਗੁਰੂ ਦੀ। ਸਿੰਘ ਇਹਦਾ ਪਾਠ ਕਰਦੇ ਰਹਿੰਦੇ ਅਤੇ ਮੋਰਚਿਆਂ 'ਚ ਲੜਦੇ ਰਹਿੰਦੇ। ਮਹਾਰਾਜ ਕਹਿੰਦੇ, ਸਿੰਘੋ ਸਤਨਾਮ ਜਪ ਰਿਪ ਦਿਸ਼ ਲਈ ਹੈ। ਸਤਨਾਮ ਵਾਹਿਗੁਰੂ ਦਾ ਬਾਣੀ ਦਾ ਜਾਪ ਕਰਦੇ ਦੁਸ਼ਮਣ ਵੱਲ ਵੇਖੋ। ਏਮ ਸਤਿਗੁਰ ਸਭ ਸਿੰਘ ਸੰਭਾਰੇ। ਇਹ ਤਾਂ ਜਿੰਨੇ ਸਿੰਘ ਜ਼ਖਮੀ ਹੋ ਕੇ ਆਏ ਨੇ, ਸਤਿਗੁਰੂ ਜੀ ਨੇ ਸਾਰਿਆਂ ਦੀ ਮਲਮ ਪੱਟੀ ਆਪਣੇ ਹੱਥੀਂ ਕੀਤੀ ਹੈ। ਕਿਸੇ ਦੇ ਪੇਟ 'ਚ ਗੋਲੀ ਵੱਜੀ, ਕਿਸੇ ਦੇ ਪੱਟ 'ਚ, ਕਿਸੇ ਦੇ ਮੋਢੇ 'ਚ, ਕਿਸੇ ਦੇ ਅੱਖ 'ਚ, ਮਹਾਰਾਜ ਨੇ ਸਾਰਿਆਂ ਦਾ ਇਲਾਜ ਕੀਤਾ। ਕਲਗੀਧਰ ਦੇ ਹੱਥ ਲੱਗਣ ਦੀ ਦੇਰ ਹੈ, ਸਵੇਰ ਤੱਕ ਠੀਕ ਠਾਕ ਹੋ ਜਾਂਦੇ, ਰਾਤ ਕਿੱਡਾ ਵੱਡਾ ਜ਼ਖਮ ਲੱਗਾ ਹੁੰਦਾ, ਮਹਾਰਾਜ ਆਪ ਪੱਟੀ ਕਰ ਦਿੰਦੇ ਆਪਣੇ ਹੱਥੀਂ। ਸਵੇਰੇ ਸਿੰਘ ਤਿਆਰ ਬਰ ਤਿਆਰ ਹੋ ਕੇ ਫਿਰ ਘੋੜੇ ਚੜਿਆ ਹੁੰਦਾ ਹੈ। ਮਰੇ ਜਿੱਤ ਗਿਆ ਛੇ ਸਸਕਾਰੇ। ਜਿੰਨੇ ਸਿੰਘ ਸ਼ਹੀਦ ਹੋ ਗਏ ਨੇ, ਜਿਨ੍ਹਾਂ ਦੇ ਪ੍ਰਾਣ ਸਰੀਰ ਛੱਡ ਗਏ ਨੇ, ਉਹਨਾਂ ਸ਼ਹੀਦਾਂ ਸਿੰਘਾਂ ਦੇ ਸੰਸਕਾਰ ਸ਼ਹੀਦੀ ਬਾਗ ਵਿੱਚ ਆਪਣੇ ਹੱਥੀਂ ਜਾ ਕੇ ਕਰਦੇ। ਮਹਾਰਾਜ ਕੋਲ ਖੜ ਜਾਂਦੇ, ਸਿੰਘਾਂ ਦੇ ਸਰੀਰਾਂ ਉੱਤੇ ਘਿਓ ਪਾ ਕੇ, ਸਮੱਗਰੀ ਪਾ ਕੇ, ਅਤੇ ਬੜੀ ਸੋਹਣੀ ਚੰਦਨ ਦੀ ਲੱਕੜੀ ਪਾ ਕੇ, ਅਤੇ ਸੋਹਣੇ ਸੋਹਣੇ ਦੁਸ਼ਾਲੇ ਪਾ ਕੇ, ਨਾਲ ਕੀਰਤਨ ਸੋਹਲੇ ਦਾ ਪਾਠ ਕਰਕੇ, ਮਹਾਰਾਜ ਆਪਣੇ ਹੱਥੀਂ ਆਪਣੇ ਪਿਆਰੇ ਸਿੰਘਾਂ ਦਾ ਸੰਸਕਾਰ ਕਰਦੇ ਹਨ। ਪਰਮ ਗਤੀ ਕੋ ਪ੍ਰਾਪਤ ਕਰੇ। ਉਹ ਪਰਮ ਗਤੀ ਨੂੰ ਪਹੁੰਚ ਗਏ, ਜਿੱਥੇ ਰਿਸ਼ੀ ਮੁਨੀ ਨਹੀਂ ਪਹੁੰਚ ਸਕਦੇ, ਦੇਵੀ ਦੇਵਤੇ ਨਹੀਂ ਪਹੁੰਚ ਸਕਦੇ, ਬੜੇ ਬੜੇ ਹਜ਼ਾਰਾਂ ਸਾਲ ਤਪ ਕਰਨ ਵਾਲੇ ਜਿੱਥੇ ਨਹੀਂ ਪਹੁੰਚ ਸਕਦੇ, ਉੱਥੇ ਮਹਾਰਾਜ ਦੇ ਸਿੰਘ ਜਾ ਪਹੁੰਚੇ ਹਨ। ਗੁਰਹਿਤ ਸਮੁਖ ਜੰਗ ਪੁਨ ਮਰੇ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਕਲਗੀਧਰ ਜੀ ਦੇ ਵਾਸਤੇ ਜਿਨ੍ਹਾਂ ਨੇ ਜਾਨਾਂ ਵਾਰ ਦਿੱਤੀਆਂ, ਪ੍ਰਾਣ ਵਾਰ ਦਿੱਤੇ ਨੇ ਜੰਗ ਵਿੱਚ, ਇਸ ਤੇ ਪਰੇ ਲਾਭ ਕਿਆ ਹੈ। ਭਾਈ ਸਾਹਿਬ ਜੀ ਕਹਿੰਦੇ, ਇਸ ਤੋਂ ਵੱਡਾ ਕਿਹੜਾ ਫਾਇਦਾ ਜ਼ਿੰਦਗੀ ਦਾ? ਆਖੋ ਸਤਨਾਮ, ਇਸ ਤੇ ਪਰੇ ਲਾਭ ਕਿਆ ਹੈ? ਇਹ ਦੁਨੀਆਂ ਦੇ ਵਿੱਚ ਸਾਧ ਸੰਗਤ ਦੀ ਤਰੱਕੀਆਂ ਤਾਂ ਬੜੀਆਂ ਲੋਕ ਕਰ ਲੈਂਦੇ ਆ, ਪਰ ਮਨ ਦੀ ਸ਼ਾਂਤੀ ਕਿਸੇ ਤਰੱਕੀ ਨਾਲ ਨਹੀਂ ਮਿਲਦੀ। ਮਨ ਦੀ ਸ਼ਾਂਤੀ ਉਦੋਂ ਮਿਲਦੀ ਜਦੋਂ ਗੁਰੂ ਦੇ ਚਰਨਾਂ 'ਚ ਥਾਂ ਮਿਲ ਜਾਏ। ਅੰਤ ਕਾਲ ਜਦੋਂ ਆਉਣਾ ਸਮਾਂ, ਭਾਵੇਂ ਕੋਈ ਪ੍ਰਧਾਨ ਮੰਤਰੀ ਹੋਵੇ, ਭਾਵੇਂ ਕੋਈ ਰਾਸ਼ਟਰਪਤੀ ਹੋਵੇ, ਕੋਈ ਬਿਜ਼ਨਸਮੈਨ ਹੋਵੇ, ਜਿੱਡਾ ਮਰਜ਼ੀ ਕੋਈ ਮਾਇਆਧਾਰੀ ਹੋਵੇ, ਅੰਤ ਵੇਲੇ ਉਹਦੀ ਕੋਈ ਵੀ ਮਾਇਆ ਦੀ ਚੀਜ਼ ਨਾਲ ਨਹੀਂ ਜਾਣੀ। ਉਦੋਂ ਤਾਂ ਗੁਰੂ ਦੀ ਕਿਰਪਾ ਨੇ ਕੰਮ ਕਰਨਾ। ਅਖੀਰਲੇ ਸਵਾਸ ਦੇ ਗੁਰੂ ਨੂੰ ਸਿਮਰਦੇ ਹੋਏ ਸ਼ਹੀਦ ਹੋ ਗਏ ਨੇ।
ऐसी थां ते गए ने जिथे अकाल पुरख गुरु नानक साहब का दरबार लगा होया है। सचखंड वसै निरंकार कर कर वेखै नदर निहाल, उथे शहीद सिंह पहुंच गए ने। जो परलोक सधारण चाहै, जेड़े अपना परलोक सधारना चाहुंदे ने, मेरा अगला जन्म चंगी थां ते होवे, मेरी आत्मा नूं कोई टिकाणा मिल जावे, मेरी आत्मा किते भूतां प्रेतां दी ना भटकदी रह जाए, मेरी आत्मा किते सप्पां कुत्तियां बिल्लियां बांदरां दी जून च ना पै जावे, जेडे एदा सोचते ने। दर्शन कर कर भोजन खाए, ओ महाराज दे दर्शन कर कर के लंगर छकदे ने, ओ महाराज नूं वेख वेख के जीउंदे ने। मोर मोर्चे सिंह सुधाए, लंगर छक के सिंह मोर्चा च रात नूं भी चले गए। क्यों? रात नूं दुश्मन हमला करदे फिर की करांगे? कहिंदे रात नूं भी तैयार बर तैयार, अद्धे सिंह आराम कर लैण, अद्धे बंदूकां फड़ के तैयार बर तैयार रहण। ਜਦੋਂ ਉਹ ਆਰਾਮ ਕਰ ਲੈਣ ਅਤੇ ਉਹ ਤਿਆਰ ਬਰ ਤਿਆਰ ਹੋ ਜਾਣ ਅਤੇ ਦੂਜੇ ਆਰਾਮ ਕਰ ਲੈਣ। ਇੱਦਾਂ ਵਾਰੀ ਵਾਰੀ ਡਿਊਟੀ ਰਾਤ ਨੂੰ ਸਿੰਘਾਂ ਨੇ ਸੰਭਾਲੀ ਹੈ। ਕਸੇ ਤੁਫੰਗਨ ਆਦੇ ਖਰੇ, ਅੱਧੇ ਸਿੰਘ ਬੰਦੂਕਾਂ ਤੀਰ ਕਮਾਨ ਲੈ ਕੇ ਰਾਤ ਨੂੰ ਜਾਗਦੇ ਰਹੇ ਨੇ। ਆਦੇ ਨਿਸ ਆਰਾਮ ਕੋ ਕਰੇ, ਤੇ ਅੱਧੇ ਸਿੰਘਾਂ ਨੇ ਰਾਤ ਨੂੰ ਆਰਾਮ ਕਰ ਲਿਆ ਹੈ। ਭਇਓ ਖੇਤ ਬਿਕਰਾਲ ਬਿਸਾਲਾ, ਸਾਧ ਸੰਗਤ ਸ੍ਰੀ ਅਨੰਦਪੁਰ ਸਾਹਿਬ ਦੇ ਆਲੇ ਦੁਆਲੇ ਲਾਸ਼ਾਂ ਦੇ ਢੇਰ ਲੱਗੇ ਹੋਏ ਨੇ। ਬੜਾ ਭਿਆਨਕ ਸੀਨ ਹੈ ਸ੍ਰੀ ਅਨੰਦਪੁਰ ਸਾਹਿਬ ਜੀ ਦੇ ਆਲੇ ਦੁਆਲੇ। ਕੁੱਤੇ ਮਿਲੇ ਬ੍ਰਿੰਦ ਸ਼ਿੰਗਾਲਾ, ਬਹੁਤ ਸਾਰੇ ਕਿੱਤੜ ਕੁੱਤੇ ਉੱਥੇ ਸਾਧ ਸੰਗਤ ਜੀ ਮਾਸ਼ਾਂ ਕੁੱਤਿਆਂ ਦੇ ਬਿੱਲਿਆਂ ਨੇ ਤੇ ਬਾਜਾਂ ਨੇ ਕਿ ਨਹੀਂ ਇੱਲਾਂ ਨੇ ਤੇ ਭੂਤਾਂ ਇੱਲਾਂ ਕਾਕੀ ਗੋਸ਼ਤ ਭਖਿਆ ਉਮੜ ਧੁੰਮੜ ਜਾਗੀ ਘੱਤੀ ਸੂਰਿਆਂ ਉਥੇ ਬੁਰਦਿਆਂ ਦਾ ਮਾਸ ਖਾਧਾ ਹੈ। ਬਹੁਤੇ ਸਵਾਨ ਪੁਕਾਰਤ ਫਿਰੈ, ਬਹੁਤ ਕੁੱਤੇ ਕੂਕਦੇ ਫਿਰਦੇ ਨੇ ਭੌਂਕਦੇ ਫਿਰਦੇ ਨੇ। ਸੂਰਨ ਆਮਕ ਭਖਣ ਕਰੈ, ਸੂਰਨਿਆਂ ਦਾ ਮਾਸ ਖਾਂਦੇ ਨੇ ਜੰਗ ਵਿੱਚ ਮਰੇ ਹੋਏ ਲਾਸ਼ਾਂ ਨੂੰ ਘੜੀਸਦੇ ਫਿਰਦੇ ਨੇ। ਭੂਤਨ ਪ੍ਰੇਤਨ ਪਾਏ ਧਮਾਰ, ਭੂਤਾਂ ਪ੍ਰੇਤਾਂ ਨੇ ਧਮਾਲ ਪਾ ਦਿੱਤੀ ਹੈ, ਭੂਤ ਨੱਚਦੇ ਫਿਰਦੇ ਨੇ। ਭੂਤਾਂ ਇੱਲਾਂ ਕਾਕੀ ਗੋਸ਼ਤ ਭਖਿਆ ਉਮੜ ਧੁੰਮੜ ਜਾਗੀ ਘੱਤੀ ਸੂਰਿਆਂ, ਜੰਗ ਦੇ ਮੈਦਾਨ ਵਿੱਚ ਬੜੀ ਹੁੰਮੜ ਧੁੰਮੜ ਬਚੀ ਹੈ। ਗਾਵਤ ਨਾਚਤ ਮੁਦਤ ਉਦਾਰ, ਗਾਉਂਦੇ ਨੇ ਭੂਤ ਨੱਚਦੇ ਨੇ ਪ੍ਰਸੰਨ ਹੋ ਕੇ। ਸਿਰ ਕੇ ਬਾਰ ਖੰਡਾਏ ਕਰਾਲੇ, ਕਹਿੰਦੇ ਜੋਗਣਾ ਆ ਗਈਆਂ ਕਲਜੋਗਣਾ ਕਾਲੀ ਕਲਕੱਤੇ ਵਾਲੀ, ਤੇਰਾ ਵਾਰ ਨਾ ਜਾਵੇ ਖਾਲੀ। ਉਹਦੀ ਸੈਨਾ ਆ ਗਈ 64 ਜੋਗਣਾ ਤੇ 52 ਵੀਰ, ਸਿਰ ਦੇ ਵਾਲ ਕਲਜੋਗਣਾ ਨੇ ਪਿਛਾਂ ਨੂੰ ਖਿਲਾਰੇ ਨੇ, ਭੂਰੇ ਰੰਗ ਦੇ ਵਾਲ ਨੇ ਉਹਨਾਂ ਦੇ, ਬੜੀਆਂ ਡਰਾਉਣੀਆਂ ਅੱਖਾਂ ਨੇ, ਲੰਮੇ ਲੰਮੇ ਦੰਦ ਨੇ, ਤੇ ਅਜੀਬ ਬਾਹਰ ਨੂੰ ਕੱਢੀ ਲਹੂ ਨਾਲ ਭਿੱਜੀ ਹੋਈ, ਮੁਰਦਿਆਂ ਦਾ ਮਾਸ ਖਾਂਦੀਆਂ ਨੇ ਤੇ ਖੱਪਰ ਭਰ ਭਰ ਲਹੂ ਪੀਂਦੀਆਂ ਨੇ, ਤੇ ਜਿਹੜਾ ਲਹੂ ਬਚਿਆ ਹੁੰਦਾ ਉਹ ਫਿਰ ਏਦਾਂ ਸਿਰ ਨੂੰ ਲਾ ਲੈਂਦੀਆਂ ਨੇ, ਮੂੰਹ ਨੂੰ ਲਾ ਲੈਂਦੀਆਂ, ਹੋਰ ਡਰਾਉਣੀਆਂ ਹੋ ਜਾਂਦੀਆਂ ਨੇ। ਮਿਲੀ ਜੋਗਣੀ ਸ਼ਬਦ ਉਠਾਲੇ, ਤੇ ਜੋਗਣੀਆਂ ਬੜੇ ਭਿਆਨਕ ਆਵਾਜ਼ ਹੜ ਹੜ ਹੜਾ ਕੇ ਹੱਸਦੀਆਂ ਨੇ, ਹੱਸੀ ਹੜ ਹੜਾਏ ਹੜ ਹੜਾ ਕੇ ਹੱਸਦੀਆਂ ਨੇ ਜ਼ੋਰ ਨਾਲ। ਸੰਧਿਆ ਸਮੇਂ ਲਏ ਕੰਨ ਸਾਰੇ, ਕਹਿੰਦੇ ਸੰਧਿਆ ਦੇ ਸਮੇਂ ਸ਼ਾਮਾਂ ਦੇ ਸਮੇਂ ਵਿਚਰਤ ਭੱਦਰ ਰੁਦਰ ਹੋਏ ਭਾਰੇ। ਰੁਦਰ ਭਗਵਾਨ ਸ਼ਿਵ ਜੀ, ਇਹ ਸ਼ਿਵ ਜੀ ਦੇ ਸਾਧ ਸੰਗਤ ਜੀ ਬੜੇ ਰੂਪ ਨੇ, ਇੱਕ ਰੁਦਰ ਰੂਪ ਵੀ ਹੈ, 11 ਰੁਦਰ ਰੂਪ ਨੇ। ਉਹ ਜਿਹੜੇ 11 ਰੁਦਰ ਰੂਪ ਨੇ ਉਹ ਆ ਕੇ ਉੱਥੇ ਮੈਦਾਨੇ ਜੰਗ ਦਾ ਸੀਨ ਵੇਖ ਰਿਹਾ, ਕਾਲੀ ਕਲਕੱਤੇ ਵਾਲੀ ਆ ਗਈ ਹੈ, ਭੂਤ ਪ੍ਰੇਤ ਆ ਗਏ ਨੇ ਤੇ ਸੂਰਮਿਆਂ ਦਾ ਮਾਸ ਖਾਂਦੇ ਨੇ। ਧੁੱਕ ਧੁੱਕ ਉੱਠੇ ਮਸਾਨ ਮਹਾਨੇ, ਤੇ ਮਸਾਨ ਧੁੱਕ ਧੁੱਕ ਉੱਠਦੇ ਨੇ। ਬੋਲਤ ਹੜ ਸੁਨੀਅਤ ਭੈ ਮਾਨੇ, ਸਾਧ ਸੰਗਤ ਜੀ ਹਾੜ ਬੋਲਦੇ ਨੇ, ਹਾੜ ਮੈਦਾਨ ਦੇ ਵਿੱਚ ਹੜ ਹੜ ਆ ਕੇ ਭੂਤ ਪ੍ਰੇਤ ਬੋਲਦੇ ਨੇ, ਸੁਣ ਕੇ ਡਰ ਆਉਂਦਾ, ਵੇਖ ਕੇ ਡਰ ਆਉਂਦਾ। ਇੰਨੀਆਂ ਭਿਆਨਕ ਲਾਸ਼ਾਂ ਪਾਟੀਆਂ ਹੋਈਆਂ, ਪੇਟ ਪਾਟੇ ਆਂਦਰਾਂ ਬਾਹਰ ਆਈਆਂ, ਕਿਸੇ ਦੀ ਅੱਖ 'ਚ ਗੋਲੀ ਵੱਜੀ, ਡੇਲਾ ਬਾਹਰ ਨੂੰ ਲਟਕਿਆ ਹੋਇਆ, ਕਿਸੇ ਦੇ ਪੇਟ 'ਚੋਂ ਕਿਸੇ ਦੇ ਛਾਤੀ 'ਚੋਂ ਲਹੂ ਦੇ ਪ੍ਰਣਾਲੇ ਵਗ ਰਹੇ ਨੇ, ਕਿਸੇ ਦੀ ਲੱਤ ਬਾਂਹ ਟੁੱਟੀ ਬੁਰੀ ਤਰ੍ਹਾਂ ਚੀਥਿਆ ਹੋਇਆ, ਕਿਸੇ ਦੇ ਉੱਤੋਂ ਦੀ ਘੋੜੇ ਲੰਘ ਗਏ ਨੇ ਅਤੇ ਉਹ ਮਿਝਿਆ ਗਿਆ, ਕਿਸੇ ਦੇ ਸਿਰ ਤੋਂ ਹਾਥੀ ਲੰਘ ਗਏ ਨੇ ਅਤੇ ਉਹਨਾਂ ਦੀ ਮਿਝ ਨਿਕਲ ਗਈ ਹੈ। ਐਸੀ ਭਿਆਨਕ ਦਸ਼ਾ ਦੇਖ ਕੇ ਤਾਂ ਚੰਗਿਆਂ ਚੰਗਿਆਂ ਨੂੰ ਉਲਟੀਆਂ ਆ ਜਾਂਦੀਆਂ, ਡਰ ਜਾਂਦੇ ਆ, ਭਿਆਨਕ ਸੀਨ ਹੈ ਜੰਗ ਦਾ। ਸ਼੍ਰੋਣਤ ਕੋ ਕਰਦਮ ਰਾਜ ਰਾਚਾ, ਲਹੂ ਦਾ ਤੇ ਮਿਝ ਦਾ ਗਾਰਾ ਬਣ ਗਿਆ ਹੈ।
धरती के उत्ते लहू डुल डुल के ना मिट्टी दे विच पै पै के ते लाल रंग दा गारा हो गया है। कित कित घायल हाय उबाचा ते कित कित जंग दे विच जख्मी अजे मरे नहीं पए ने हाय हाय करदे ने हाय हाय करके अपने साथियों नूं आवाजा भी मारदे ने पर साथी कौन बनदा जंग विच कौन आके सार लैंदा पर जिहदे सिर पई है ओनू ही निभानी पैंदी है। मरे तुरंगम धरनी परे मरे होए घोड़े धरती ते पए ने पल पक्षी पल पखन करे ते मांसाहारी जीव उहनां दा मांस खा रहे ने जुदे मुंड कहूं रुंड कटाले आ किते सिर मुंह वड्डे पए ने बाहां वड्डियां पईआं ने लत्तां वड्डियां पईआं ने खड़ग समेत हाथ कट डाले ते किसे दी बाह वड्डी पई है तलवार हथ विच ही रह गई है ते कोणी तो वड्डी पई है वह जिहड़ी जिहड़ा टोटा तलवार दे नाल है वह तलवार दे विच्चे ही खत्म हो गया उत्थे ही वह जुड़ गए हाथ वह तां विच्चे ही जिवें रह गईआं मुठियां मीचियां मुठियां दे विच ही फसियां रह गईआं बाहवां वड्डियां गईआं कहूं चरण कहूं जंग कटे है किते लत्तां वड्डियां किते पट वड्डे पए ने किते कटार सन पेट फटे है किते कटारां वज्जियां ने ते पेट दियां आंदरां बाहर आईआं पईआं ने घोर दर्शना धरनी होए कवि जी कहिंदे घोर दर्शना धरनी आनंदपुर साहिब दी धरती भयानक दर्शन वाली हो गई है घोर दर्शना हो गई है आनंदपुर साहिब दे आले दुआले ਏਦਾਂ ਮੀਲਾਂ ਦੇ ਵਿੱਚ ਲਾਸ਼ਾਂ ਖਿਲਰ ਗਈਆਂ ਨੇ ਦੇਖੀ ਜਾਏ ਨਾ ਕਾਇਰ ਜੋਏ ਜਿਹੜੇ ਬੁੱਝਦਿਲ ਬੰਦੇ ਨੇ ਡਰਪੋਕ ਕਾਇਰ ਥੋੜੇ ਹੌਸਲੇ ਵਾਲੇ ਉਹਨਾਂ ਕੋਲੋਂ ਤੇ ਵੇਖੀ ਵੀ ਨਹੀਂ ਜਾਂਦੀ ਧਰਤੀ ਇੰਨੀ ਲਾਲ ਹੋ ਗਈ ਆ ਲਹੂ ਦੇ ਨਾਲ ਸਿੰਘ ਮੋਰਚੇ ਥਿਰੇ ਸੋ ਜਿਤੇ ਜਿੰਨੇ ਸਿੰਘ ਮੋਰਚਿਆਂ ਚ ਰਾਤ ਨੂੰ ਪਹਿਰਾ ਦੇ ਰਹੇ ਨੇ ਤਿਆਰ ਬਰ ਤਿਆਰ ਹੋ ਕੇ ਵਾਹਿਗੁਰੂ ਜੀ ਕੀ ਕਹਿ ਫਤਿਹ ਉਹ ਗੱਜ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗਜਾਂਦੇ ਨੇ ਗਰਜ ਗਰਜ ਕਰ ਦੂਰ ਸੁਣਾਵੇ ਤੇ ਗੱਜ ਗੱਜ ਕੇ ਜਕਾਰੇ ਗਜਾਂਦੇ ਨੇ ਗੱਜ ਗੱਜ ਕੇ ਫਤਿਹ ਗਜਾਂਦੇ ਨੇ ਤਾਂ ਕਿ ਦੂਰ ਤੱਕ ਸੁਣਾਈ ਦੇਵੇ ਦੁਸ਼ਮਣ ਨੂੰ ਪਤਾ ਲੱਗੇ ਵੀ ਸਿੰਘ ਜਾਗਦੇ ਨੇ ਸਿੰਘ ਤਿਆਰ ਬਰ ਤਿਆਰ ਨੇ ਵਿਜੈ ਆਪਣੀ ਸਭ ਨੂੰ ਸੁਣਾਵੇ ਤੇ ਇਹ ਵਾਹਿਗੁਰੂ ਜੀ ਕੀ ਫਤਿਹ ਕਹਿ ਕੇ ਦੁਸ਼ਮਣ ਦਾ ਹੌਸਲਾ ਪਸਤ ਕਰ ਦਿੰਦੇ ਨੇ ਉਹਨਾਂ ਨੂੰ ਇੱਦਾਂ ਲੱਗਦਾ ਵੀ ਸਿੰਘ ਜਿੱਤੇ ਹੋਏ ਨੇ ਜਦੋਂ ਫਤਿਹ ਹੋ ਜਾਂਦੀ ਹੈ ਮਹਾਰਾਜ ਦਾ ਸੱਚੇ ਪਾਤਸ਼ਾਹ ਨੇ ਸਭਨ ਕੋ ਸ਼ਬਦ ਵਾਹਿ ਵਾਹਿ ਦੜਾਉਂ ਕਰੋ ਖਾਲਸਾ ਪੰਥ ਤੀਸਰ ਪ੍ਰਵੇਸ਼ਾ ਜਗ੍ਹਾ ਸਿੰਘ ਜੋਧੇ ਧਰਮ ਦੀ ਰਭੇਸਾ ਫਤਿਹ ਸਤਿਗੁਰੂ ਕੀ ਜਗਤ ਸਿਉ ਬੁਲਾਉਂ ਸਾਰੀ ਦੁਨੀਆਂ ਨੂੰ ਫਤਿਹ ਸੁਣਾਈ ਹੈ ਮਹਾਰਾਜ ਦਸਵੇਂ ਪਾਤਸ਼ਾਹ ਦੀ ਇਸ ਵਿੱਚ ਬੀਤੀ ਖਾਲਸੇ ਮਾਹੀ ਇਸ ਤਰ੍ਹਾਂ ਖਾਲਸੇ ਵਿੱਚ ਸਾਧ ਸੰਗਤ ਜੀ ਬੀਤੀ ਹੈ ਮਰੇ ਸੋ ਮਰੇ ਸ਼ੋਕ ਕਛ ਨਾਹੀ ਜਿਹੜੇ ਸਿੰਘ ਸ਼ਹੀਦ ਹੋ ਗਏ ਉਹਨਾਂ ਦਾ ਸੋਗ ਨਹੀਂ ਕਰਦੇ ਕਹਿੰਦੇ ਇਹ ਤਾਂ ਸੱਚਖੰਡ ਗਏ ਨੇ ਇਹਨਾਂ ਨੂੰ ਕੀ ਰੋਈਏ ਕਬੀਰ ਸੰਤ ਮੂਹੇ ਕਿਆ ਰੋਈਆ ਜੋ ਆਪਣੇ ਗ੍ਰਹਿ ਜਾਏ ਉਹ ਆਪਣੇ ਟਿਕਾਣੇ ਪਹੁੰਚ ਗਏ ਨੇ ਰੋਵੋ ਸਾਗਤ ਵਾਪਰੇ ਜੋ ਹਾਟੇ ਹਾਟ ਵਿਕਾਏ ਰੋਣਾ ਤੇ ਉਹਨਾਂ ਪਾਪੀ ਬੰਦਿਆਂ ਨੂੰ ਚਾਹੀਦਾ ਜਿਹਨਾਂ ਨੇ ਜਨਮ ਮਰਨ ਦੇ ਚੱਕਰ 'ਚ ਪੈ ਜਾਣਾ ਕਦੀ ਕਿਸੇ ਹੱਟੀ 'ਤੇ ਜਾ ਕੇ ਵਿਕਣਾ ਕਦੀ ਕਿਸੇ ਹੱਟੀ 'ਤੇ ਜਾ ਕੇ ਵਿਕਣਾ ਇਹਦਾ ਸ਼ਹੀਦ ਸਿੰਘ ਸੱਚਖੰਡ ਚਲੇ ਗਏ ਨੇ ਇਸ ਕਰਕੇ ਉਹਨਾਂ ਨੂੰ ਰੋਂਦੇ ਨਹੀਂ ਸੰਗਰ ਮਹਾ ਮੈਦਾਨੇ ਜੰਗ ਵਿੱਚ ਵੈਰੀਆਂ ਨੂੰ ਮਾਰਦੇ ਨੇ ਪਹਾੜੀਆਂ ਨੇ ਕੀ ਬੜ ਸੈਨਾ ਹੁਣ ਪਹਾੜੀਆਂ ਦੀ ਜਿਹੜੀ ਫੌਜ ਆ ਉਹਦਾ ਹਾਲ ਸੁਣ ਲਓ ਕਹੋ ਕਥਾ ਬੀਤੀ ਜਿਵ ਰਹਿਣਾ ਕਵੀਰਾਜ ਭਾਈ ਸੰਤੋਖ ਸਿੰਘ ਜੀ ਕਹਿੰਦੇ ਹੁਣ ਅਗਲੇ ਪ੍ਰਕਰਨ ਚ ਦੱਸਾਂਗੇ ਬਈ ਰਾਤ ਕਿਵੇਂ ਬੀਤੀ ਹੈ ਪਹਾੜੀਆਂ ਦੀ ਚੰਡੀ ਦੀ ਵਾਰ ਚ ਆਉਂਦਾ ਬਿੱਦਣ ਰਾਤੀ ਆਈਆਂ ਮਰਦਾਂ ਘੋੜਿਆਂ ਬਿੱਦੜ ਰਾਤੀ ਕਹਿੰਦੇ ਨੇ ਵਿਧਵਾ ਦੀ ਰਾਤ ਵੈਦਿਆ ਰਾਤ ਜਿਸ ਰਾਤ ਕਿਸੇ ਸੁਹਾਗਣ ਦਾ ਪਤੀ ਮਰ ਗਿਆ ਹੋਵੇ ਅਤੇ ਸ਼ਾਮ ਨੂੰ ਉਹਦਾ ਸੰਸਕਾਰ ਕਰਕੇ ਅਤੇ ਵਾਪਸ ਆਏ ਹੋਣ ਸੁਹਾਗਣ ਦਾ ਪਤੀ ਮਰ ਗਿਆ ਹੋਵੇ ਉਹਦਾ ਸੰਸਕਾਰ ਕਰਕੇ ਆਏ ਹੋਣ ਅਤੇ ਉਸ ਵੇਲੇ ਜਿਹੜਾ ਉਸ ਬੀਬੀ ਦੇ ਮਨ 'ਤੇ ਹੁੰਦਾ ਉਹ ਪੈਰਾ ਵਰਤ ਰਿਹਾ ਜਿਹੜੇ ਪਹਾੜੀਏ ਸਾਧ ਸੰਗਤ ਜੀ ਹਨ ਔਰ ਜਿਹੜੇ ਸੋਰੀ ਪਰਜਾ ਹੈ ਤੇ ਉਹਨਾਂ ਦੇ ਸੂਰਮੇ ਨਾਲ ਲੜੇ ਹਨ ਦੋਹਰਾ ਲਾਲ ਸ਼ੋਕ ਸਾ ਮੈਂ ਭਇਓ ਚਿੰਤਾ ਨਾ ਪਾਏ ਹੁਣ ਤੁਰਕਾ ਪਹਾੜੀਆਂ ਨੂੰ ਗੁਜਰਾਤ ਦੇ ਰੰਗੜਾਂ ਨੂੰ ਸ਼ੋਕ ਹੋ ਗਿਆ ਚਿੰਤਾ ਚ ਪੈ ਗਏ ਸੁਣੋ ਵਾਰਤਾ ਦਿਨੋ ਕੀ ਗਨ ਸ਼੍ਰੋਤਾ ਚਿਤ ਲਾਏ ਇਹ ਸ਼੍ਰੋਤਾ ਜਾਣੋ ਜੰਗ ਦੀ ਕਥਾ ਅੱਗੇ ਆਵੇਗੀ ਉਹ ਆਪ ਜੀ ਸਰਵਣ ਕਰੋਗੇ ਜੋ ਅਗਲੇ ਪ੍ਰਕਰਨ ਚ ਕਵੀ ਜੀ ਬਿਆਨ ਕਰਨਗੇ ਸੋ ਖਾਲਸਾ ਜੀ ਬੜਾ ਭਿਆਨਕ ਯੁੱਧ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਇਆ ਸੀ
जनवरी के महीने सन 1704 ते इहदे विच वी पहाड़ियां दी हार होई सी। जिहड़ा भाई बचित्र सिंह ने हाथी का मुकाबला करना वह भी इस जंग विच होना, वह अगे आने वाले दिनों आपां सरवण करांगे। समय के लिहाज नाल समाप्ति है। हे गोबिंद, हे गोपाल।